जपजी साहब की भी नंबर पौड़ी तो अज आप शुरुआत करा। इस तो पहला 19 पौड़िया की विचार गुरबाणी पाठ अर्थ और भाव करके आप विचार किया है। इतने 20 नंबर पौड़ी के आप व्याकरण के जो नियम है ग्रामर वो इस पहली पंक्ति तो सानू पता लगता है। तुसी ख्याल करो स्क्रीन पर लिखा परिए हाथ पैर तन देह कितनियां चीजां ने पढ़ा है चार चीजां ने ते चारे ही नाउन है नाउन हाथ की है एक विशेष हाथ पैर फिर वेखो हाथ नाउन है ते पुलिंग है हाथ नाउन है पुलिंग है पैर नाउन है पुलिंग है तन नाउन है ते पुलिंग है दे भी स्त्री नाउन है पर स्त्री लिंग पहले तीन पुलिंग ने ते नाउन है ते तिन्ना दे हेठा अखीरले शब्द दे औंकड़ आया हाथ दे भी औंकड़ लगे है पैर दे भी औंकड़ लगे है तन दे भी औंकड़ लगे है देह का मतलब की है शरीर। गुरु नानक साहब जी कहते जे तेरे हाथ पैर और तन जेड़ा ये कट्टे मिट्टी के नाल भर जान पानी धोता है पानी धोता है उतरस हे जे तन ते हथां पैर ते हथ ते पैर ते तन ते देह ते खे पैंदी है तां उह केवल ते केवल पानी दे नाल आपां धो सकदे हां। इह बाहरी गल हो रही है पर तुसीं वेखो इस्त्री लिंग नाउन देह है आपां कई बार इहनूं इस तरीके नाल वी समझण दा यतन करीए जो मान लो आप कड़ा प्रसाद की देख लेंगे जो तो आप खा रहे हो दूसरा अपने को पूछे तू की खा रहे हैं आप कहेंगे मैं देग खाधी के देग खाधा स्त्री लेंगे देग खाधी मान लो इदा कह लीए बर्फी खा रहे हैं कोई वो की कहेगा बर्फी खादा के बर्फी खादी खादी तो भाव स्त्री लिंग है। पैर की है पैर धोता के धोती पैर धोता हाथ धोते या बहुवचन जाएगा हाथ धोता पैर धोता तन धोता देह भाव स्त्री लिंग इस करके देह दे औंकड़ नहीं आया दे जो स्त्री लिंग नाउन होवेगा उत्थे औंकड़ आए चाहे ना आए
ਉਹ ਬਹੁਵਚਨ ਹੋਏ ਭਾਵੇਂ ਇੱਕ ਵਚਨ ਹੋਵੇ ਉਹਦੇ ਔਕੜ ਨਹੀਂ ਆਵੇਗਾ। ਜਦੋਂ ਇਸਤਰੀ ਲਿੰਗ ਨਾਉਂ ਹੋਵੇਗਾ ਉਸ ਵਕਤ ਭਾਵੇਂ ਉਹ ਬਹੁਵਚਨ ਹੋਵੇ ਭਾਵੇਂ ਇੱਕ ਵਚਨ ਹੋਵੇ ਉੱਥੇ ਔਕੜ ਨਹੀਂ ਆਵੇਗਾ। ਠੀਕ ਹੈ ਜੀ। ਹੁਣ ਕਿੰਨਾ ਪਿਆਰਾ ਵਚਨ ਵਰਤਿਆ ਜੇ ਹੱਥ ਪੈਰ ਤਨ ਦੇ ਖੇ ਦੇ ਨਾਲ ਭਰ ਜਾਣ ਤੇ ਗੁਰੂ ਸਾਹਿਬ ਕਹਿੰਦੇ ਨੇ ਪਾਣੀ ਧੋਤੈ ਉਤਰਸ ਖੇ। ਅਗਲਾ ਵਚਨ ਫਿਰ ਕਹਿੰਦੇ ਮੂਰਤ ਪਲੀਤੀ ਕੱਪੜ ਹੋਏ ਜੇ ਮਲ ਮੂਤਰ ਦੇ ਨਾਲ ਕੱਪੜੇ ਗੰਦੇ ਹੋ ਜਾਣ ਤੇ ਕੀ ਕਰਨਾ ਪਏਗਾ ਪਾਣੀ ਦੇ ਸਾਬੂਨ ਲਈਏ ਉਹ ਧੋਏ ਉਹ ਜਿਹੜੇ ਉੱਪਰ ਦਿੱਤੇ ਹੋਏ ਮੂਰਤ ਪਲੀਤੀ ਕੱਪੜ ਵਾਲੇ ਉਹ ਧੋਏ ਉਹਨਾਂ ਨੂੰ ਸਾਬਣ ਦੇ ਨਾਲ ਕੈਮੀਕਲ ਦੇ ਨਾਲ ਪਾਣੀ ਦੇ ਨਾਲ ਧੋਤਾ ਜਾ ਸਕਦਾ ਹੈ। ਇੱਕ ਗੱਲ ਹੋਈ ਹੱਥ ਪੈਰ ਤਨ ਦੇ ਕੱਪੜੇ ਇਹ ਗੰਦੇ ਹੋਏ ਨੇ ਤੇ ਆਪਾਂ ਇਹਨਾਂ ਨੂੰ ਪਾਣੀ ਦੇ ਨਾਲ ਸਾਬਣ ਦੇ ਨਾਲ ਹੋਰ ਕੈਮੀਕਲ ਦੇ ਨਾਲ ਧੋਣ ਦਾ ਯਤਨ ਕੀਤਾ ਹੈ। ਤੇ ਅਗਲਾ ਵਚਨ ਵੇਖੋ ਕਹਿੰਦੇ ਭਰੀਏ ਮੱਤ ਭਰੀਏ ਮੱਤ ਪੁੱਛੀ ਬੋਲੋ ਭਰੀਏ ਮੱਤ ਕੀ ਬੋਲਿਆ ਪੱਪੇ ਕੰਨਾ ਪੱਪੇ ਕੰਨਾ ਹਾਂਜੀ ਕੀ ਬੋਲਾਂਗੇ ਪੱਪੇ ਕੰਨਾ ਪੱਪੇ ਕੰਨਾ ਪਾਪਾ ਪਰ ਇੱਥੇ ਕੀ ਹੈ ਪਾਪਾ ਬਿੰਦੀ ਲਾਉਣੀ ਪਵੇਗੀ ਜ਼ਰੂਰੀ ਹੈ ਜੇ ਆਪਾਂ ਨਹੀਂ ਲਾਉਂਦੇ ਇੱਕ ਵਚਨ ਤਾਂ ਫਿਰ ਅਰਥ ਕੀ ਬਣਦਾ ਇੱਕ ਵਚਨ ਹੋਇਆ ਪਾਪਾ ਫਾਦਰ ਪਾਪਾ ਪਾਪਾ ਬਣ ਗਿਆ ਪਾਪਾ ਪਿਤਾ ਪਿਤਾ ਬਣ ਗਿਆ ਫਾਦਰ ਤੇ ਬਿੰਦੀ ਲੱਗ ਗਈ ਪਾਪਾ ਜੇ ਮਤ ਪਾਪਾਂ ਦੇ ਨਾਲ ਭਰ ਜਾਏ ਉਹਨੂੰ ਕਿਵੇਂ ਧੋਣਾ ਹੈ ਭਲਾ ਕਿਵੇਂ ਧੋਣਾ ਉਹ ਧੋਪਾ ਨਾਵੇਂ ਕਹਿ ਲਾ ਕਿੰਨਾ ਸੌਖਾ ਤਰੀਕਾ ਸੀ ਪਾਪ ਧੋਣ ਦਾ ਕਿੰਨਾ ਸੌਖਾ ਤਰੀਕਾ ਸੀ ਐਗਜ਼ਾਮਪਲ ਸਹਿਤ ਗੁਰੂ ਸਾਹਿਬ ਜੀ ਨੇ ਦੱਸਿਆ ਆਪਾਂ ਪਰ ਆਪਾਂ ਪਾਪ ਧੋਣ ਲਈ ਕਿੰਨੀਆਂ ਮੱਸਿਆ ਨਾ ਗਏ ਕਿੰਨੀਆਂ ਸੰਗਰਾਮਾਂ ਨਾ ਕੇ ਆਏ ਕਿੰਨੀਆਂ ਮੱਸਿਆ ਨਹਾਤੀਆਂ ਕਿੰਨੇ ਸੰਗਰਾਮ ਨਹਾਤੇ ਕੋਈ ਪਤਾ ਤੇ ਬਾਣੀ ਕਹਿੰਦੀ ਬਹੁਤ ਕਮਾਵੇ ਹੋਏ ਨਿਸ਼ਾਂਕ ਇੱਕ ਵਾਰ ਮਹੀਨੇ ਤੇ ਬੰਦਾ ਪਾਪ ਕਰਦਾ ਹੈ ਤੇ ਫਿਰ ਇਸ਼ਨਾਨ ਕਰਕੇ ਧਾਰਮਿਕ ਸਥਾਨ ਤੇ ਮੱਸਿਆ ਨਹਾ ਕੇ ਮੱਸਿਆ ਸੰਗਰਾਂਦ ਨਹਾ ਕੇ ਕਹਿੰਦਾ ਮੇਰੇ ਪਾਪ ਲੱਥ ਗਏ ਬਹੁਤ ਗੁਮਾਵੇ ਹੋਏ ਨਿਸ਼ਾਂਕ ਪਾਪ ਲਾਉਣ ਵਾਸਤੇ ਗਿਆ ਸੀ ਤੀਰਥ ਸਥਾਨ ਤੇ ਕਿ ਮੈਂ ਕੀਤੇ ਹੋਏ ਪਾਪ ਧੋਣੇ ਆ ਤੇ ਘਰੇ ਆਣ ਕੇ ਫਿਰ ਉਹੀ ਕੰਮ ਮੱਸਿਆ ਨਾ ਆ ਕੇ ਇਸ ਕਰਕੇ ਆਇਆ ਵੀ ਕੀਤੇ ਹੋਏ ਪਾਪ ਜਿਹੜੇ ਨੇ ਖਤਮ ਹੋ ਜਾਣਗੇ ਮੱਸਿਆ ਨਾ ਆ ਕੇ ਇਸ ਕਰਕੇ ਆਇਆ ਕੀਤੇ ਹੋਏ ਪਾਪ ਖਤਮ ਹੋ ਜਾਣਗੇ ਪਰ ਘਰ ਆ ਕੇ ਦੁੱਧ 'ਚ ਪਾਣੀ ਪਾ ਕੇ ਫਿਰ ਵੇਚੀ ਜਾ ਰਿਹਾ ਬਹੁਤ ਕਮਾਵ ਹੈ ਹੋਏ ਨਿਸ਼ਾਨ ਉਹ ਧੁੱਪ ਹੈ ਨਾਵੇਂ ਕਹਿ ਰੰਗ ਉਹ ਕੇਵਲ ਤੇ ਕੇਵਲ ਗੁਰੂ ਦੇ ਸ਼ਬਦ ਦੁਆਰਾ ਹੀ ਧੋ ਸਕਦੇ ਹਨ ਕਿਉਂਕਿ ਮਤ ਕਿਉਂਕਿ ਪਾਪ ਕਿਸ ਵਿੱਚ ਨੇ ਪਾਪ ਕਾਹਦੇ ਵਿੱਚ ਹੈ ਭਰੀਏ ਮਤ ਪਾਪ ਕਾਹਦੇ ਵਿੱਚ ਹੈ ਮਤ ਪਾਪ ਅਸਲ ਦੇ ਵਿੱਚ ਹੈ ਕੀ ਪਾਪ ਕੀ ਹੈ ਸੋਚ ਪਾਪ ਹੈ ਮਾੜਾ ਸੋਚਣਾ ਪਾਪ ਹੈ ਮਾੜਾ ਸੋਚਣਾ ਪਾਪ ਹੈ ਮਾੜਾ ਕਰਨਾ
ਉਹ ਬੰਦਾ ਕਰ ਰਿਹਾ ਮਾੜਾ ਸੋਚ ਵੀ ਰਿਹਾ ਹੈ, ਮਾੜਾ ਕਰ ਵੀ ਰਿਹਾ ਹੈ, ਤੇ ਜੇ ਕੋਈ ਆਪਣੀ ਕਿਰਤ ਕਰ ਰਿਹਾ ਉਹਨੂੰ ਆਪਾਂ ਕਹਿੰਦੇ ਇੱਕ ਸਾਈਆਂ ਵਾਲਾ ਕੰਮ ਕਰ ਰਿਹਾ, ਇਹ ਪਾਪੀ ਬੰਦਾ ਹੈ। ਜਿਵੇਂ ਕਹਿੰਦੇ ਅਸਾਂ ਗੱਲ ਵੱਢ ਹੱਤਿਆ, ਉਹਨੂੰ ਕਹਿੰਦੇ ਇਹ ਇਹ ਕਸਾਈਆਂ ਵਾਲਾ ਕੰਮ ਇਸ ਸੰਸਾਰ ਦੇ ਅੰਦਰ ਕਰ ਰਹੇ, ਪਰ ਆਪ ਮਾੜਾ ਸੋਚ ਰਿਹਾ, ਇਹ ਪਾਪ ਨਹੀਂ, ਇਹ ਵੀ ਤਾਂ ਪਾਪ ਹੈ ਨਾ ਬੰਦੇ ਦੇ ਮਨ ਵਿੱਚ ਮਾੜੀ ਸੋਚਣਾ, ਮਾੜੀ ਸੋਚ ਲੈ ਕੇ ਚੱਲਣਾ ਸਭ ਤੋਂ ਵੱਡਾ ਪਾਪ ਹੈ ਮਨੁੱਖ ਦੇ ਜੀਵਨ। ਉਹ ਧੁੱਪ ਹੈ ਨਾਵੇਂ ਕੇ ਰੰਗ, ਨਾਮ ਕੀ ਹੈ, ਸਵਾਲ ਪੈਦਾ ਹੋ ਗਿਆ ਨਾਮ ਕੀ ਹੈ। ਆਪਾਂ ਬਾਣੀ ਵਿੱਚੋਂ ਸਮਝੀਏ, ਇੱਕੋ ਨਾਮ ਹੁਕਮ ਹੈ, ਇੱਕੋ ਨਾਮ ਹੁਕਮ ਹੈ, ਨਾਨਕ ਸਤਿਗੁਰ ਦੀਆ ਬੁਝਾਏ ਜੀਉ। ਮੈਨੂੰ ਸਤਿਗੁਰੂ ਨੇ ਸਮਝ ਦੇ ਦਿੱਤੀ ਹੈ ਕਿ ਹੁਕਮ ਹੈ ਅੰਦਰ, ਬਾਹਰ ਹੁਕਮ ਨਾ ਸਭ ਤੋਂ ਵੱਡਾ ਨਾਮ ਹੈ ਤੇਰੇ, ਹੁਕਮ ਹੈ ਅੰਦਰ ਬਾਹਰ ਹੁਕਮ ਨਾ, ਇੱਕੋ ਨਾਮ ਹੁਕਮ ਹੈ, ਨਾਨਕ ਸਤਿਗੁਰ ਦੀਆ ਬੁਝਾਏ ਜੀਓ। ਮੈਨੂੰ ਗੁਰੂ ਨੇ ਸਮਝ ਦੇ ਦਿੱਤੀ, ਬੁਝਾ ਦਿੱਤਾ ਹੈ, ਇੱਕੋ ਨਾਮ। ਵੇਖੋ ਨਾਮ ਦੇ ਹੁਕਮ, ਨਾਮ ਦੇ ਔਕੜ ਨੂੰ, ਨਾਮ ਦੇ ਮੰਮੇ ਨੂੰ, ਹੁਕਮ ਦੇ ਨੂੰ ਵੀ ਔਕੜ ਹੈ। ਇੱਕੋ ਨਾਮ ਇੱਕ ਹੁਕਮ, ਮਾਲਕ ਦੇ ਹੁਕਮ ਵਿੱਚ ਤੁਰਨਾ ਸਭ ਤੋਂ ਵੱਡਾ ਨਾਮ ਹੈ। ਹੁਕਮ ਵਿੱਚ ਤਾਂ ਹੁਕਮ ਹੈ, ਨਾਨਕ ਸਤਿਗੁਰ ਦੀਆ ਬੁਝਾਏ। ਹੁਕਮ ਹੈ ਅੰਦਰ, ਬਾਹਰ ਹੁਕਮ ਨਾ, ਉਸਦੇ ਹੁਕਮ ਵਿੱਚ ਚੱਲਣਾ ਤੇਰੇ ਲਈ ਸਭ ਤੋਂ ਵੱਡਾ ਨਾਮ। ਪਰ ਅਸੀਂ ਨਾਮ ਜਪਣ ਦੀਆਂ ਵਿਧੀ ਵਿਧਾਨ ਤਰੀਕੇ ਜੁਗਤਾਂ ਵੱਖੋ ਵੱਖਰੀਆਂ ਆਪਣੀ ਆਪਣੀ ਸੋਚ ਮੁਤਾਬਕ ਬਣਾ ਲਈ। ਫਿਰ ਕਹਿੰਦੇ ਪੁੰਨੀ ਪਾਪੀ ਆਖਣ ਨਾ, ਇਹ ਕੇਵਲ ਆਖਣ ਦੀਆਂ ਗੱਲਾਂ ਹੀ ਥੋੜ੍ਹੀ ਹੈ ਵੀ ਉਹ ਪੁੰਨੀ ਹੈ ਉਹ ਪਾਪੀ ਹੈ। ਕੇਵਲ ਧਾਰਮਿਕ ਬਾਹਰੀ ਲਿਬਾਸ ਵੇਖ ਕੇ ਤਾਂ ਇਹ ਗੱਲ ਦਾ ਅੰਦਾਜ਼ਾ ਨਹੀਂ ਲਾਇਆ ਜਾ ਸਕਦਾ ਵੀ ਇਹ ਬਹੁਤ ਪੁੰਨੀ ਬੰਦਾ ਹੈ। ਬਾਹਰੀ ਲਿਬਾਸ ਵੇਖ ਕੇ ਇਹ ਨਹੀਂ ਆਖਿਆ ਜਾ ਸਕਦਾ ਵੀ ਇਹ ਬਹੁਤ ਪਾਪੀ ਬੰਦਾ ਹੈ। ਬਾਹਰੀ ਲਿਬਾਸ ਵੇਖ ਕੇ, ਬਾਹਰੀ ਕਰਮ ਵੇਖ ਕੇ ਇਸ ਗੱਲ ਦਾ ਅੰਦਾਜ਼ਾ ਨਹੀਂ ਲਗਾਇਆ ਜਾ ਸਕਦਾ ਵੀ ਇਹ ਪਾਪੀ ਹੈ ਕਿ ਇਹ ਪੁੰਨੀ ਹੈ। ਪੁੰਨੀ ਪਾਪੀ ਆਖਣ ਕਰ ਕਰ ਕਰਨਾ, ਲਿਖ ਲੈ ਜਾ ਕਰ ਕਰਨਾ, ਲਿਖ ਲੈ ਜਾ ਜੋ ਕਰ ਰਹੇ ਹੈ, ਜਿਵੇਂ ਕਰ ਰਹੇ ਹੈ ਕਰ ਕਰਨਾ, ਲਿਖ ਲੈ ਜੋ ਤੂੰ ਕਰਮ ਕਰ ਰਿਹਾ ਹੈ ਉਸ ਮੁਤਾਬਕ ਤੂੰ ਪੁੰਨੀ ਹੈ, ਉਸ ਮੁਤਾਬਕ ਤੂੰ ਪਾਪੀ ਹੈ। ਮੇਰੇ ਮੁਤਾਬਕ ਦੂਜਾ ਪਾਪੀ ਹੈ, ਉਹਦੇ ਮੁਤਾਬਕ ਮੈਂ ਪਾਪੀ ਹਾਂ। ਪਰ ਬਾਣੀ ਕਹਿੰਦੀ ਹੈ ਜਿਸ ਵਕਤ ਗੁਰੂ ਦੀ ਕਸਵੱਟੀ ਲੱਗਦੀ ਹੈ, ਜਿਸ ਵਕਤ ਗੁਰੂ ਪਰਖਦਾ ਹੈ ਕਿ ਸੱਚਾ ਕੌਣ ਹੈ ਝੂਠਾ ਕੌਣ ਹੈ, ਉਸ ਵਕਤ ਬਾਬਾ ਕਬੀਰ ਕਹਿੰਦੇ ਨੇ ਕਬੀਰ ਕਸੌਟੀ ਰਾਮ ਕੀ, ਝੂਠਾ ਟਿਕੇ ਨਾ। ਉੱਥੇ ਪਤਾ ਲੱਗਦਾ ਹੈ ਕਿ ਪਾਪ ਕਿੰਨੇ ਕੁ ਨੇ ਤੇ ਪੁੰਨ ਕਿੰਨੇ ਹਨ ਮਨੁੱਖ ਦੇ ਜੀਵਨ ਅੰਦਰ। ਕਰ ਕਰਨਾ, ਲਿਖ ਲੈ ਜਾ, ਆਪੇ ਬੀਜ ਆਪੇ ਹੀ, ਜੋ ਬੀਜੇਗਾ ਜੇ ਪੁੰਨ ਬੀਜ ਰਿਹਾ ਹੈ, ਜੇ ਚੰਗਾ ਸੋਚ ਬੀਜ ਰਿਹਾ ਹੈ ਤਾਂ ਸੁਭਾਵਿਕ ਜੀਵਨ ਚੰਗਾ ਹੋਏਗਾ। ਕਿਉਂਕਿ ਖੇਤ ਹੈ ਨਾ, ਉਹਦੇ ਵਿੱਚ ਜੋ ਬੀਜਾਂਗੇ ਪ੍ਰਾਪਤੀ ਉਸੇ ਦੀ ਹੋਈ। ਇਹ ਨਹੀਂ ਹੋਇਆ ਵੀ ਕਣਕ ਬੀਜੀ ਹੈ ਅਤੇ ਛੱਲੀਆਂ ਉੱਗ ਪੈਣ, ਝੋਨਾ ਬੀਜਿਆ ਅਤੇ ਕਣਕ ਉੱਗ ਪਏ, ਇੱਦਾਂ ਨਹੀਂ ਹੋਇਆ। ਜੋ ਧਰਤੀ ਵਿੱਚ ਪਾਵੇਗਾ
ਜੋ ਧਰਤੀ ਵਿੱਚ ਪਾਵੇਂਗਾ ਉਹੀ ਪ੍ਰਫੁੱਲਿਤ ਹੋਏ, ਅਤੇ ਜੋ ਤੇਰੇ ਮਨ ਵਿੱਚ ਹੈ ਨਾ, ਜੋ ਜੀ ਹੋਏ ਸੋ ਹੋਏ। ਜਿਹੜਾ ਤੇਰੇ ਜੀ ਵਿੱਚ ਹੈ ਉਹ ਅੱਜ ਨਹੀਂ, ਕੱਲ੍ਹ ਨਹੀਂ, ਦੋ ਚਾਰ ਸਾਲ ਬਾਅਦ, ਕੁਝ ਸਮੇਂ ਬਾਅਦ ਉਹ ਉੱਗੇਗਾ ਹੀ ਉੱਗੇ। ਜੋ ਬੀਜ ਪਾਇਆ ਹੈ ਨਾ ਉਹਨੇ ਉੱਗਣਾ ਹੀ ਉੱਗਣਾ। ਜੇ ਬੀਜ ਪਾਪ ਭੈੜੀ ਸੋਚ ਵਾਲਾ ਪਾਇਆ ਹੈ ਤੇ ਸੁਭਾਵਕ ਹੈ ਉਹ ਉੱਗੇਗਾ, ਤੇ ਜੇ ਸਲੀਕਾ ਤੇ ਸਦਾਚਾਰਕ ਵਾਲਾ ਬੀਜ ਪਾਇਆ ਹੈ ਤੇ ਉਸੇ ਤਰ੍ਹਾਂ ਦਾ ਉੱਗੇਗਾ। ਆਪੇ ਬੀਜ ਆਪੇ ਹੀ ਖਾ, ਨਾਨਕ ਹੁਕਮੀ ਆਵੋ ਜਾ। ਉਹ ਆਪਣੀ ਸੋਚ ਆਪਣੇ ਕਰਮ ਦੇ ਮੁਤਾਬਕ ਇਸ ਸੰਸਾਰ ਪਰ ਜਿਉਂਦਿਆਂ ਸੁਭਾਅ ਕਰਕੇ ਆਵਾਗਮਨ ਦੇ ਚੱਕਰ ਵਿੱਚ ਫਸਿਆ ਰਹਿੰਦਾ ਹੈ। ਕਦੀ ਉਹ ਲੋਭ ਵਿੱਚ ਮਰਦਾ ਹੈ, ਕਦੀ ਉਹ ਕਾਮ ਵਿੱਚ ਮਰਦਾ ਹੈ, ਕਦੀ ਕ੍ਰੋਧ ਵਿੱਚ ਮਰਦਾ ਹੈ, ਕਦੀ ਹੰਕਾਰ ਵਿੱਚ ਮਰਦਾ ਹੈ। ਉਹਦਾ ਆਵਾਗਮਨ ਲਗਾਤਾਰ ਜਾਰੀ ਰਹਿੰਦਾ। ਨਾਨਕ ਹੁਕਮੀ ਆਓ ਜਾ, ਹੁਕਮ ਵਿੱਚ ਆਵਾਗਮਨ ਦੇ ਚੱਕਰ ਵਿੱਚ ਪਿਆ ਰਹਿੰਦਾ। 20 ਨੰਬਰ ਪੌੜੀ ਦੇ ਵਿੱਚ, ਸਮੁੱਚੀ ਪੌੜੀ ਦੇ ਵਿੱਚ ਗੁਰਦੇਵ ਪਾਤਸ਼ਾਹ ਕਹਿੰਦੇ, ਮਨੁੱਖ ਦਾ ਜੀਵਨ ਇਸ ਸੰਸਾਰ ਦੇ ਅੰਦਰ ਚੰਗਿਆਈ ਵਾਸਤੇ ਆਇਆ ਹੈ, ਚੰਗੇ ਕਰਮ ਕਰਨ ਵਾਸਤੇ ਆਇਆ ਹੈ। ਪੁੰਨੀ ਕੌਣ ਹੈ, ਪਾਪੀ ਕੌਣ ਹੈ, ਇਸ ਦਾ ਨਿਰਣਾ ਮਾਲਕ ਨੇ ਕਰਨਾ ਹੈ, ਇਸ ਦਾ ਨਿਰਣਾ ਮਨੁੱਖ ਨੇ ਨਹੀਂ ਕਰਨਾ। ਮਨੁੱਖ ਜਿੱਦਾਂ ਦੇ ਕਰਮ ਕਰਦਾ ਜਾਏਗਾ ਉਸੇ ਤਰ੍ਹਾਂ ਦਾ ਉਹਦੇ ਜੀਵਨ ਵਿੱਚ ਲਿਖਿਆ ਜਾਏਗਾ, ਉਸੇ ਤਰ੍ਹਾਂ ਦਾ ਉਹ ਜਿਵ ਫਰਮਾਏ ਤਿਵ ਪਾਏ। ਜਿੱਦਾਂ ਦੇ ਕਰਮ ਕਰਦਾ ਜਾਏਗਾ ਉਦਾਂ ਉਦਾਂ ਦਾ ਤੇਰੇ ਜੀਵਨ ਦੇ ਅੰਦਰ ਪ੍ਰਾਪਤੀ ਹੁੰਦੀ। ਹਾਂਜੀ, 21 ਨੰਬਰ ਪੜ੍ਹੋ। ਤੀਰਥ ਥੱਥੇ ਨੂੰ ਔਂਕੜ ਹੈ, ਤਪ ਔਂਕੜ ਹੈ, ਦਇਆ ਇਸਤਰੀ ਲਿੰਗ ਹੈ, ਦੱਤ ਦਾਨ ਦਿੱਤਾ ਹੋਇਆ ਦਾਨ। ਤੀਰਥ ਦਾ ਅਰਥ ਇੱਥੇ ਹੈ ਨਾਮ, ਤਪ ਦਾ ਅਰਥ ਹੈ ਸੇਵਾ। ਜਿਵੇਂ ਆਪਾਂ ਪੜ੍ਹਦੇ ਹਾਂ, ਤੀਰਥ ਨਾਵਣ ਜਾਓ, ਤੀਰਥ ਨਾਮ ਹੈ, ਉਹ ਵਾਲਾ ਨਾਮ, ਕਿਉਂਕਿ ਥੱਥੇ ਨੂੰ ਔਂਕੜ ਇੱਕ ਦੀ ਗੱਲ ਹੋਈ। ਤੀਰਥ ਨਾਵਣ ਜਾਓ, ਤੀਰਥ ਨਾਮ ਨਾਮ ਹੈ, ਇਸ ਲਈ ਤੀਰਥ ਨਾਮ, ਤਪ ਸੇਵਾ, ਦਇਆ ਦੱਤ ਦਾਨ। ਤੇਰਾ ਕੀਤਾ ਹੋਇਆ ਜਪਿਆ ਹੋਇਆ ਨਾਮ, ਦਿੱਤਾ ਹੋਇਆ ਦਾਨ, ਕੀਤੀ ਹੋਈ ਸੇਵਾ, ਇਸ ਦੇ ਵੱਟੇ ਤੇਰੇ ਜੀਵਨ ਵਿੱਚ ਜੇ ਉਹ ਪਾਵੈ, ਤਿਲ ਕਾ ਮਾਨ, ਤਿਲ ਦਿਨਾ, ਤਿਲ ਮਾਤਰ। ਜੇ ਕੋਈ ਤੀਰਥ ਤਪ ਕਰਕੇ, ਤੀਰਥ ਕਰਕੇ, ਨਾਮ ਕਰਕੇ, ਸੇਵਾ ਕਰਕੇ, ਦਇਆ ਕਰਕੇ, ਦਿੱਤੇ ਹੋਏ ਦਾਨ ਕਰਕੇ ਮਾਨ ਪ੍ਰਾਪਤ ਕਰਦਾ ਹੈ ਤਾਂ ਮਾਲਕ ਜੀ ਕਹਿੰਦੇ ਉਹ ਤਿਲ ਮਾਤਰ ਹੈ ਅਤੇ ਵੱਡਿਆਂ ਭਾਗਾਂ ਵਾਲਾ। ਉਹ ਦਾਨ ਤਿਲ ਮਾਤਰ ਹੈ ਅਤੇ ਜੀਵਨ ਵੱਡਿਆਂ ਭਾਗਾਂ ਵਾਲਾ ਹੈ। ਕਿਉਂ ਵੱਡਿਆਂ ਭਾਗਾਂ ਵਾਲਾ ਹੈ? ਕਿਉਂਕਿ ਸੁਣਿਆ, ਮੰਨਿਆ, ਮਨ ਕੀਤਾ ਭਾਓ। ਗੁਰੂ ਦੀ ਗੱਲ ਸੁਣਨ ਕਰਕੇ, ਗੁਰੂ ਦੀ ਗੱਲ ਮੰਨਣ ਕਰਕੇ, ਉਸ ਰੱਬ ਕੁਦਰਤ ਪ੍ਰਤੀ ਪਿਆਰ ਰੱਖਣ ਕਰਕੇ ਤੇਰੇ ਜੀਵਨ ਦੇ ਵਿੱਚ ਤਿਲ ਮਾਤਰ ਨਾਮ ਪ੍ਰਾਪਤ ਹੋਇਆ। ਤੇ ਮਾਲਕ ਜੀ ਕਹਿੰਦੇ ਅੰਤਰਗਤ ਤੀਰਥ ਵਿਸ਼ਾਲ ਵਿੱਚ, ਅੰਤਰਗਤ ਤੀਰਥ ਮਲ ਨਾਮ। ਤੂੰ ਆਪਣੇ ਅੰਦਰਲੇ ਸਰੀਰ, ਤੂੰ ਆਪਣੇ ਅੰਦਰ ਝਾਤੀ ਜਦੋਂ ਮਾਰੀ ਹੈ ਤੇ ਮਲ ਮਲ ਕੇ ਨਹਾਤਾ ਹੈ, ਇਸ ਕਰਕੇ ਤੇਰੇ ਜੀਵਨ ਵਿੱਚ ਤਿਲ ਮਾਤਰ ਮਾਨ ਪ੍ਰਾਪਤ ਹੋਇਆ। ਤੀਰਥ ਮਲ ਨਾਓ, ਤੂੰ ਮਲ ਮਲ ਕੇ, ਮੈਂ ਜਿਨ ਭਰੀਏ ਮਤ ਪਾਪਾਂ ਕੇ ਸੰਗ, ਉਸ ਮਤ, ਉਸ ਭਰੀ ਹੋਈ ਮੈਲ ਨੂੰ
अपने अंदरले तीरथ दे नहा के तू साफ कीता। फिर ये सब गुण तेरे, सब गुण तेरे, मैं ना ही कोई। सच्चे पातशाह जे तू मैनू दया वाला गुण ना देता, वाहिगुरु जी जे तुसीं संतोख वाला गुण मैनू ना देंदे, सच्चे पातशाह चंगे सुभाव वाला गुण मैनू ना बख्शिश करदे, जे निम्रता मेरे जीवन विच ना आउंदी तां मेरा की वजूद सी इस संसार। सब गुण तेरे मालक जी, सारे गुण तेरे हन, मैं ना ही। जे मालक जी ये गुण मेरे विच पैदा ना कर दो तो मेरा की वजूद सी इस संसार। सब गुण तेरे, मैं ना ही कोई, वेन गुण कीते रब दे गुणा तो बगैर इस संसार विच भगती नहीं हो सकती। रब ने कहा जिम्मेवारियां पाल भगौड़ा ना हो, रब ने कहा परिवारक जिम्मेवारियां पाल अपना फर्ज निभा इस संसार दे अंदर। जेड़ा तेरा फर्ज पति पत्नी, पति पत्नी की है, मां प्रति तेरा फर्ज की है, बच्चियां प्रति फर्ज की है, समाज प्रति फर्ज की है, कौम प्रति फर्ज की है, इन्हां नूं पार वेण गुण कीते भगत ना होए, भगत ना होए। अखां बंद करके कुछ समा बह के पखंड कर लेना भगती नहीं है। रब दा अंत पाउण वाले पासे मनुख ने जीवन नूं लै जाना भगती नहीं है। रब दी होंद कदों तो इस संसार दे अंदर कायम है इस दा अंदाजा ला लेना भगती नहीं है। भगती दा यह मनोरथ नहीं सी कि रब बारे, रब दे अंत बारे कुछ बयान किया जा सकता। अगे मालक कहिंदे ने स्वास्थ आत बाणी ब्रह्माओ, ब्रह्मा ब्रह्माओ दा ब्रह्मा, आत दा अर्थ है धन दौलत माया, स्वास्थ दा अर्थ है तेरी सदा जय होवे। हे सच्चे पातशाह मेरे लिए पैदा करन वाला भी तू है, रिजक देन वाला भी तू है, मौत देन वाला भी तू है। सच्चे पातशाह इस दा अंदाजा नहीं लाया जा सकता कि केड़ा बार केड़ा थित कदों तू इस संसार नूं बनाया सी। मालिक तेरी सदा जय होवे क्योंकि तू सदीव रहन वाला है, सदीव रहन वाला। अगला पंक्ति स्पष्ट करती है, कब सुवेला सत सुहाण सदा मन जाओ। मालक जी तू सदा रहन वाला, सुहाण दा अर्थ सुभान सोहना सोहना। सच्चे पातशाह तू सदा रहन वाला है, अटल है, सोहना है, ते सदा इस संसार दे इस संसार दे विच रहन वाला ते जीवन दी पालना करन वाला। मन चाहो तू सदा खेड़े विच रहन वाला, ते जिहड़ा तेरे नाल जुड़ जाए ओहदा जीवन भी नानक भगता सदा विकास वाला बन जाता। मालक जी इसका अंदाजा नहीं लाया जा सकता, इसका अंदाजा नहीं लाया जा सकता। हुण इत्थे भी आपां व्याकरण दे नेम जिहड़े उहनूं समझ सकदे, कवन सो वेला वक्त कवन, कवन थित कवन वार, जिहड़ी जिहड़ी ऐं कहिंदे आ कि ग्रामर नां दी चीज गुरबाणी विच नहीं है। व्याकरण दा सिद्धांत की है उहनां नूं इस पंक्ति द्वारा कुछ ये भी वेले दे नाल कवन दे नाणे नूं औंकड़ा गया, नाणे नूं औंकड़ाया।
कवन सो वेला, वेला की है, वेला की है, वक्त समा, ठीक है, पर पुलिंग है, वेला पुलिंग है, वेला, नाने नो उकड़ाया, फिर अगे देखो वक्त कवन तत्ते नूं वी औंकड़ाया ते नाणे नूं वी औंकड़ाया फिर कवन इत्थे औंकड़ क्यों नहीं आया दूजा इत्थे औंकड़ क्यों नहीं आया वेले वेला ते वक्त दोवां ते औंकड़ाया तित तित थित इस्त्री नहीं तो औंकड़ नहीं है वेला इस पुलिंग वेला पुलिंग वक्त पुलिंग तिथि स्त्रीलिंग फिर अगले पास देखो कवन वार वार मतलब दिन दिन भी पुलिंग पुलिंग इस करके थित दे नाणे नु औंकड़ नहीं आए बाकी तिना दे औंकड़ आया कवन सो वेला वक्त कवन कवन थित कवन वार मालिक जी वो वेला केड़ा सी मालिक जी वो केड़ा वेला सी केड़ा वक्त सी केड़ी थित सी केड़ा वार सी कवन सो रुती मह कवन रुत केड़ी सी मालिक जी वो रुत्तां केड़ियां सन महीना केड़ा सी माह दा अर्थ है महीना केड़ा सी जित हुआ अकाल मालिक जी जदों इस सृष्टि दा इस कुदरत दा कायनात दा जीव जंतुआं दा आकार बनिया है वो वेला केड़ा सी वो वक्त केड़ा सी वो थिति केड़ी सी वो वार केड़ा सी वो रुत केड़ी सी महीना केड़ा सी जित हुआ आकार वेल ना पाया पंडती जी हुए लेख पुराण इस गल का जोगियों नूं भी पता नहीं लग्या ਵੀ ਉਹ ਵੇਲਾ ਕਿਹੜਾ ਸੀ ਉਹ ਵਕਤ ਕਿਹੜਾ ਸੀ ਉਹ ਥਿੱਤ ਕਿਹੜੀ ਸੀ ਉਹ ਵਾਰ ਕਿਹੜਾ ਸੀ ਇਹਨਾਂ ਜੋਗੀਆਂ ਨੂੰ ਵੀ ਪਤਾ ਨਹੀਂ ਲੱਗਿਆ ਇਹਨਾਂ ਪੰਡਤਾਂ ਨੂੰ ਵੀ ਪਤਾ ਨਹੀਂ ਲੱਗਿਆ ਤੇ ਜੇ ਪਤਾ ਲੱਗਾ ਹੁੰਦਾ ਜਿਵੇਂ ਇਹਨਾਂ ਪੁਰਾਣ ਰਚ ਲਏ ਨੇ ਜਿਵੇਂ ਇਸ ਨਾਂ ਰਿਸ਼ੀਆਂ ਮੁਨੀਆਂ ਦੇ ਬੋਲੇ ਹੋਏ ਬੋਲ ਇੱਕ ਥਾਂ ਇਕੱਤਰ ਕਰਕੇ ਪੁਰਾਣ ਰਚ ਲਏ ਨੇ ਤਾਂ ਇੱਕ ਹੋਰ ਪੁਰਾਣ ਰਚ ਦਿੰਦੇ ਵੇਲ ना पाया पंडती जी हुए ले पुराण वक्त ना पायो कादियां वैसे अरबी का लफ्ज है अरबी विच जज़े लान ज़े दी थां ते दद्दा शब्द वरत्या जांदा जिथे जिवें आपां बोलदे ना काजी ਇਹ ਬੋਲਦੇ ਕਾਦੀ ਉਹ ਸ਼ਬਦ ਕਾਦੀ ਆਪਾਂ ਬੋਲਦੇ ਕਾਜ਼ੀ ਠੀਕ ਹੈ ਜੀ ਵਕਤ ਨਾ ਪਾਇਓ ਕਾਦੀਆ ਜੇ ਲਿਖਣ ਲੇਖ ਕੁਰਾਨ ਮੁਹੰਮਦ ਸਾਹਿਬ ਦੁਨੀਆ ਦਾ ਕੋਈ ਵੀ ਧਾਰਮਿਕ ਗ੍ਰੰਥ ਨਹੀਂ ਹੈ ਜਿਹੜਾ ਉਹਨਾਂ ਦੇ ਰਹਿਬਰਾਂ ਵੱਲੋਂ ਲਿਖਿਆ ਗਿਆ ਹੋਵੇ ਕੇਵਲ ਤੇ ਕੇਵਲ ਧੰਨ ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਹੀ ਐਸੇ ਨੇ ਜਿਨ੍ਹਾਂ ਉਹਨਾਂ ਦੇ ਪੈਗੰਬਰਾਂ ਵੱਲੋਂ ਗੁਰੂਆਂ ਵੱਲੋਂ ਲਿਖਿਆ ਗਿਆ ਹੋ ਬਾਕੀ ਜਿੰਨੇ ਵੀ ਇਸ ਸੰਸਾਰ ਪਰ ਧਾਰਮਿਕ ਗ੍ਰੰਥ ਹਨ ਉਹ ਉਹਨਾਂ ਦੇ ਉੱਤਰਾਧਿਕਾਰੀਆਂ ਨੇ ਜਾਂ ਸੁਣ ਸੁਣਾ ਕੇ ਇੱਕ ਦੂਸਰੇ ਤੋਂ ਉਹਨਾਂ ਦਾ ਲਿਖਣਾ ਕੀਤਾ ਮੁਹੰਮਦ ਸਾਹਿਬ ਦੀਆਂ ਆਇਤਾਂ ਸੁਣਦਿਆਂ ਹੋਇਆਂ ਕਾਜ਼ੀਆਂ ਨੇ ਕੁਰਾਨ ਬਣਾ ਲਈ
ਤੇ ਇਸ ਗੱਲ ਦਾ ਕਾਜ਼ੀਆਂ ਨੂੰ ਵੀ ਅੰਦਾਜ਼ਾ ਨਹੀਂ ਹੋਇਆ, ਕਾਜ਼ੀਆਂ ਨੂੰ ਵੀ ਨਹੀਂ ਪਤਾ ਲੱਗਾ ਵੀ ਉਹ ਵਕਤ ਕਿਹੜਾ ਸੀ, ਉਹ ਦਿਨ ਕਿਹੜਾ ਸੀ, ਉਹ ਵਾਰ ਕਿਹੜਾ ਸੀ, ਉਹ ਰੁੱਤ ਕਿਹੜਾ ਸੀ, ਮਹੀਨਾ ਕਿਹੜਾ ਸੀ। ਨਹੀਂ ਤਾਂ ਉਹ ਇੱਕ ਕੁਰਾਨ ਵਾਂਗੂ ਹੋਰ ਲਿਖ ਜਾਂਦੇ। ਵਕਤ ਨਾ ਪਾਇਓ ਕਾਦੀਆਂ, ਜੇ ਲਿਖਣ ਲੇਖ ਕੁਰਾਨ ਠਿੱਤ ਵਾਰ ਨਾ ਜੋਗੀ ਜਾਣੈ, ਜੋਗੀ ਵੀ ਨਹੀਂ ਜਾਣ ਸਕਦੇ, ਜੋਗੀ ਵੀ ਨਹੀਂ ਜਾਣ ਸਕੇ ਵੀ ਰੱਬ ਇਸ ਧਰਤੀ ਦਾ ਆਕਾਰ ਕਦੋਂ ਬਣਿਆ। ਠਿੱਤ ਵਾਰ ਨਾ ਜੋਗੀ ਜਾਣੈ, ਰੁੱਤ ਬਾਹ ਨਾ ਕੋਈ। ਤੇ ਗੁਰੂ ਨਾਨਕ ਸਾਹਿਬ ਆਪਣਾ ਫੈਸਲਾ ਦਿੰਦੇ, ਕਹਿੰਦੇ ਜਾ ਕਰਤਾ ਸਿੱਠੀ ਕਉ ਸਾਜੇ ਆਪੇ ਜਾਣੇ। ਗੁਰੂ ਨਾਨਕ ਸਾਹਿਬ ਨੇ ਕਿੰਨੇ ਕਿੰਨੇ ਸੌਖੇ ਸ਼ਬਦਾਂ 'ਚ ਕਹਿ ਦਿੱਤਾ ਵੀ ਆਪਾਂ ਅੰਤ ਪਾ ਕੇ ਕੀ ਲੈਣਾ ਨੇ। ਮੈਂ ਪਿਛਲੀ ਕਲਾਸ 'ਚ ਬੇਨਤੀ ਕੀਤੀ ਆਪਾਂ 2019 ਦੇ ਵਿੱਚ ਜੀ ਰਹੇ ਹਾਂ, ਈਸਵੀ ਹੈ, ਈਸਵੀ ਬੋਲਦੇ, ਇਹ ਕਦੋਂ ਚੱਲੀ ਹੈ? ਈਸਾ ਦੇ ਜਨਮ ਇਸ ਤੋਂ ਪਹਿਲਾਂ ਬੀ ਸੀ ਸੀ, ਠੀਕ ਹੈ, ਇਸ ਤੋਂ ਪਹਿਲਾਂ ਬੀ ਸੀ, ਹੁਣ ਕੀ ਆ? ਕਿੰਨੇ ਸਾਲ ਹੋਏ ਨੇ? 2019 ਸਾਲ ਕੰਪਲੀਟ ਹੋ ਗਏ ਨੇ। 2019 ਸਾਲਾਂ ਵਿੱਚੋਂ ਆਪਣਾ ਜੀਵਨ ਕਿੰਨਾ ਹੈ? 2019 ਸਾਲਾਂ ਦੇ ਵਿੱਚੋਂ ਆਪਣਾ ਜੀਵਨ ਕਿੰਨਾ ਹੈ? 80 ਸਾਲ, 50 ਸਾਲ, 100 ਸਾਲ, 120 ਸਾਲ, ਇੰਨਾ ਹੀ ਹੈ। ਆਪਾਂ ਤੇ ਇਸ 2019 ਸਾਲਾਂ ਦਾ ਅੰਦਾਜ਼ਾ ਨਹੀਂ ਲਾ ਸਕਦੇ ਧਰਤੀ ਨੂੰ ਬਣੇ ਨੂੰ ਤੇ। ਆਪਣੀ ਪਾਇਆ ਕਿੰਨੀ ਕਹਿ ਤੁਸ਼ ਮਾਤ ਥੋੜ੍ਹੀ ਹੈ ਹੀ ਨਹੀਂ। ਤਾਂ ਹੀ ਤਾਂ ਮਾਲਕ ਨੇ ਕਿਹਾ ਵਾਰਿਆ ਨਾ ਜਾ ਮਾਲਕ, ਮਾਲਕ ਜੀ ਇਹ ਕਦੋਂ ਬਣਿਆ, ਕਿਵੇਂ, ਕਿਸ ਤਰੀਕੇ ਨਾਲ, ਮੇਰੀ ਪਾਇਆ ਹੀ ਨਹੀਂ ਹੈ। ਕਿਉਂਕਿ ਸਾਲ ਤੇ 120 ਨੇ ਸਾਰੇ, ਸਾਲ ਤੇ 70 ਦਿੱਤੇ ਨੇ, ਇੰਡੀਆ ਦੇ ਹਿਸਾਬ ਨਾਲ 57 ਸਾਲ ਹੈ, 57 ਸਾਲ, 57 ਸਾਲ ਕੀ ਹੈ ਵੀ 2019 ਦੇ ਵਿੱਚ ਕਿੰਨੇ ਕੁ ਪਾਇਆ ਹੈ, ਕੀ ਬਿਆਨ ਕਰ ਸਕਦੇ ਹਾਂ? ਜਾ ਕਰਤਾ ਸਿੱਠੀ ਕਉ ਸਾਜੈ ਆਪੇ ਜਾਣੈ ਸੋਈ। ਤੇ ਮਾਲਕ ਜੀ ਕਹਿੰਦੇ ਕੇਵਲ ਕਾਰ ਆਖਾਂ, ਮੈਂ ਕਿਵੇਂ ਆਖਾਂ, ਮੈਂ ਕਿਵੇਂ ਆਖਾਂ ਵੀ ਸ਼ੁਰੂਆਤ ਇਹਨੂੰ ਹੋਈਏ ਅਤੇ ਅੰਤ ਇਹਨੂੰ ਹੋਵੇ, ਮੈਂ ਕਿਵੇਂ ਕੰਮ ਕੇਵਲ ਕਾਰ ਆਖਾਂ, ਕੇਵਲ ਸਲਾਹੀ ਕਿਉਂ ਵਰਨੀ, ਕੇਵਲ ਜਾਣਾ ਜਾਣਾ ਕਿਵੇਂ, ਮੈਂ ਸਮਝਾਂ ਕਿਵੇਂ ਇਸ ਗੱਲ, ਵਰਣਨ ਕਿਵੇਂ ਕਰਾਂ ਮੈਂ ਉਸਦਾ, ਕੀ ਆਖਾਂ ਮੈਂ ਉਸ ਬਾਰੇ, ਕਿਵ ਕਰ ਆਖਾਂ, ਕਿਵ ਸਲਾਹੀ ਕਿਉਂ ਵਰਣੀ, ਕਿਵ ਜਾਣ ਨਾਨਕ ਆਖਣ ਸਭ ਕੋ ਆਖੈ ਇੱਕ ਦੋ ਇੱਕ ਸਿਆ। ਕਿਵ ਕਰ ਆਖਾਂ, ਕਿਵ ਸਲਾਹੀ ਕਿਉਂ ਵਰਨੀ, ਕਿਵ ਜਾਣਾ ਨਾਨਕ ਆਖਰ ਸਭ ਕੋ ਆਖੈ ਇੱਕ ਦੋ। ਹਰੇਕ ਕੋਈ ਮਨੁੱਖ ਇੱਕ ਦੂਜੇ ਤੋਂ ਸਿਆਣਾ ਹੋ ਕੇ ਇਹ ਗੱਲ ਕਹਿਣਾ ਚਾਹੁੰਦਾ ਹੈ ਰੱਬ ਇੱਦਾਂ ਦਾ ਹੈ, ਰੱਬ ਇੱਦਾਂ ਦਾ ਹੈ, ਰੱਬ ਹੈ ਇਸ ਤਰੀਕੇ ਦਾ, ਰੱਬ ਇਸ ਤਰ੍ਹਾਂ ਦਾ। ਪਰ ਕਿਸੇ ਵੱਡਾ ਸਾਹਿਬ ਵੱਡੀ ਨਾਈ ਨਾਈ ਦਾ ਉੱਥੇ ਵਡਿਆਈ, ਵੱਡਾ ਸਾਹਿਬ ਵੱਡੀ ਨਾਈ ਕੀਤਾ ਜਾਕਾ ਹੋਵੇ, ਮੇਰਾ ਕੀਤਾ ਕੀ ਹੋਵੇ, ਉਹ ਤੇ ਉਸ ਬਾਰੇ ਕਿਹਾ ਜਾ ਸਕਦਾ ਗਿਆਨ ਧਿਆਨ ਕਿਛ ਕਰਮ ਨਾ ਜਾਣਾ ਸਾਰ ਨਾ ਜਾਣਾ ਤੇਰੀ, ਸਭ ਤੇ ਵੱਡਾ ਸਤਿਗੁਰ ਨਾਨਕ ਜਿੰਨ ਗੱਲ ਆਖੀ
ਗੁਰੂ ਨਾਨਕ ਸਾਹਿਬ ਆਪ ਕਹਿ ਰਹੇ ਨੇ ਵੀ ਸਭ ਤੋਂ ਵੱਡਾ ਸਤਿਗੁਰ ਹੈ ਜਿਨ ਕਲ ਰਾਖੀ ਇਹਦਾ ਵਿਸ਼ਰਾਮ ਆਏਗਾ ਸਭ ਤੋਂ ਵੱਡਾ ਸਤਿਗੁਰ ਨਾਨਕ ਜਿਨ ਕਲ ਰਾਖੀ ਨਾਨਕ ਥੋੜ੍ਹਾ ਜਿਹਾ ਗਾ ਜਾਏ ਨਾਨਕ ਬਾਬਾ ਵਿਸ਼ਰਾਮ ਸਭ ਤੋਂ ਵੱਡਾ ਸਤਿਗੁਰ ਨਾਨਕ ਆਪਾਂ ਪੜ੍ਹਦੇ ਨੇ ਸਭ ਤੋਂ ਵੱਡਾ ਸਤਿਗੁਰ ਨਾਨਕ ਵਿਸ਼ਰਾਮ ਕੀਤੇ ਆ ਸਤਿਗੁਰ ਸਤਿਗੁਰ ਤੇ ਜਮਕੀ ਵਿਸ਼ਰਾਮ ਸਾਰਾ ਸਭ ਤੋਂ ਵੱਡਾ ਸਤਿਗੁਰ ਨਾਨਕ ਜਿਨ ਕਲ ਰਾਖੀ ਵੇ ਸੋ ਗੁਰੂ ਨਾਨਕ ਸਤਿਗੁਰ ਬਾਰੇ ਦੱਸਦੇ ਆ ਬਾਰੇ ਦੱਸਦੇ ਗੁਰੂ ਨਾਨਕ ਕਹਿ ਰਹੇ ਨੇ ਵੱਡਾ ਉਹ ਹੀ ਹੈ ਉੱਚਾ ਤੇਰਾ ਦਰਬਾਰ ਸੱਚਾ ਤੋਂ ਵੱਡਾ ਸਾਹਿਬ ਵੱਡੀ ਨਾਈ ਕੀਤਾ ਜਾਕਾ ਹੋਵੇ ਨਾਨਕ ਜੇ ਕੋ ਆਪੋ ਜਾਣੇ ਅੱਗੇ ਗਿਆ ਨਾ ਸੋ ਹੈ ਜੇ ਕੋਈ ਆਪਣੀ ਸਿਆਣਪ ਦੇ ਨਾਲ ਦੱਸਣਾ ਵੀ ਚਾਹੇ ਤੇ ਮਾਲਕ ਨੇ ਕਹਿੰਦੇ ਗੁਰੂ ਦੇ ਘਰ ਵਿੱਚ ਆਦਰ ਨਹੀਂ ਮਿਲਦਾ ਨਾਨਕ ਜੇ ਕੋ ਆਪੋ ਜਾਣੇ ਆਪੋ ਜਾਣੇ ਅੱਗੇ ਗਿਆ ਨਾ ਸੋ ਹੈ ਗੁਰੂ ਦਰਬਾਰ ਵਿੱਚ ਜਾ ਕੇ ਨਹੀਂ ਸੋਹਣਾ ਲੱਗਦਾ ਅੱਜ ਸਾਰਾ ਜੋੜ ਲੱਗਿਆ ਹੋਇਆ ਵੀ ਰੱਬ ਕੁਦਰਤ ਚ ਮਾਲਕ ਕਹਿੰਦੇ ਕੁਦਰਤ ਕਰਕੇ ਵਸਿਆ ਸੋ ਨਾਨਕ ਜੀ ਕੋ ਆਪੋ ਜਾਣੇ ਅੱਗੇ ਗਿਆ ਨਾ ਸੋ ਫਿਰ ਅਗਲੀ ਵਿਚਾਰ ਦਿੰਦੇ ਨੇ ਪਾਤਾਲਾ ਪਾਤਾਲ ਲੱਖ ਆਗਾਸਾ ਆਗਾਸ਼ ਜਿਹੜਾ ਲੱਖ ਸ਼ਬਦ ਹੈ ਨਾ ਇਹ ਆਗਾਸਾਂ ਵਾਸਤੇ ਵੀ ਉਨਾ ਹੀ ਹੈ ਅਤੇ ਪਾਤਾਲਾਂ ਵਾਸਤੇ ਵੀ ਉਨਾ ਹੀ ਇਹ ਲੱਖ ਸ਼ਬਦ ਦੋਵਾਂ ਪਾਸੇ ਵਰਤੇ ਜਿਵੇਂ ਆਪਾਂ ਨਾ ਦਰਵਾਜ਼ੇ ਦੇ ਵਿੱਚ ਕੋਈ ਲਾਈਟ ਲਾ ਦੇਈਏ ਉਹਦਾ ਚੰਨ ਉੱਧਰ ਵੀ ਉਨਾ ਆ ਅਤੇ ਅੰਦਰ ਵੀ ਉਨਾ ਉਸੇ ਤਰ੍ਹਾਂ ਖੱਖਾ ਲੱਖ ਦਾ ਆਗਾਸਾਂ ਵਾਲੇ ਪਾਸੇ ਵੀ ਉਨਾ ਹੀ ਹੈ ਅਤੇ ਪਾਤਾਲਾਂ ਵਾਲੇ ਪਾਸੇ ਵੀ ਉਨਾ ਹੀ ਠੀਕ ਹੈ ਜੀ ਪਾਤਾਲਾਂ ਪਾਤਾਲ ਕੋਈ ਵਿਸ਼ਰਾਮ ਹੋ ਗਿਆ ਹਾਂਜੀ ਵਿਸ਼ਰਾਮ ਵਿਸ਼ਰਾਮ ਪਾਤਾਲਾਂ ਪਾਤਾਲ ਲੱਖ ਆਗਾਸਾਂ ਦੋ ਵਿਸ਼ਰਾਮ ਖੱਖੇ ਦੇ ਲੱਖ ਦੇ ਆਲੇ ਦੁਆਲੇ ਲੱਖ ਦੇ ਪਾਤਾਲਾਂ ਪਾਤਾਲ ਵਿਸ਼ਰਾਮ ਲੱਖ ਆਗਾਸਾਂ ਆਗਾਸ ਪਾਤਾਲਾਂ ਪਾਤਾਲ ਲੱਖ ਲੱਖ ਆਗਾਸਾਂ ਆਗਾਸ ਦੋਵਰੇ ਨਹੀਂ ਪੜ੍ਹਨਾ ਦੱਸਿਆ ਜਿਵੇਂ ਇੱਕ ਸ਼ਬਦ ਹੁੰਦਾ ਨਾ ਹਰ ਹਰ ਕਰੇ ਨਿਤ ਨਿਤ ਕਪਟ ਕਮਾਉਣਾ ਹਰ ਹਰ ਮਤਲਬ ਰੱਬ ਦਾ ਨਾਮ ਵੀ ਰੋਜ਼ ਲੈਣਾ ਅਤੇ ਕਪਟ ਵੀ ਰੋਜ਼ ਨਿਤ ਕਮਾਉਣਾ ਉੱਥੇ ਵੀ ਸ਼ਬਦ ਹਰ ਹਰ ਕਰੇ ਨਿਤ ਕਪਟ ਕਮਾਵੇ ਇੱਦਾਂ ਭਗਤੀ ਹਰ ਹਰ ਕਰੇ ਨਿਤ ਕਪਟ ਕਮਾਵੇ ਹਰ ਹਰ ਵੀ ਨਿਤ ਕਰਨਾ ਅਤੇ ਕਪਟ ਤੇ ਕਮਾ ਹੀ ਰਹੇ ਨੇ ਵਾਹਿਗੁਰੂ ਵਾਹਿਗੁਰੂ ਵੀ ਕਰੀ ਜਾਓ ਕਪਟ ਵੀ ਕਮਾਈ ਜਾਓ ਫਿਰ ਕਹਿੰਦੇ ਹਿਰਦਾ ਸ਼ੁੱਧ ਨਾ ਠੀਕ ਹੈ ਜੀ ਪਾਤਾਲਾਂ ਪਾਤਾਲ ਲੱਖ ਆਗਾਸਾਂ ਆਗਾਸ ਓੜਕ ਓੜਕ ਭਾਗ ਥੱਕੇ ਵੇਦ ਕਹਿਣ ਇੱਕ ਬਾਤ ਇਹ ਗੱਲ ਵੇਦ ਕਹਿ ਰਹੇ ਨੇ ਵੀ ਪਾਤਾਲਾਂ ਹੀ ਧਰਤੀਆਂ ਨੇ ਪਾਤਾਲਾਂ ਹੀ ਆਕਾਸ਼ ਹੈ ਲੱਖਾਂ ਆਗਾਸ ਹੈ ਲੱਖਾਂ ਪਾਤਾਲ ਹੈ ਰਿਸ਼ੀ ਮੁਨੀ ਇਹਨਾਂ ਨੂੰ ਲੱਭਦੇ ਓੜਕ ਓੜਕ ਭਾਲ ਥੱਕੇ ਇਹਨਾਂ ਨੂੰ ਲੱਭਦੇ ਥੱਕੇ ਨੇ ਇਹ ਗੱਲ ਵੇਦ ਇੱਕ ਮਤ ਹੋ ਕੇ ਕਹਿ ਰਹੇ ਨੇ ਕਿ ਲੱਖਾਂ ਪਾਤਾਲ ਹੈ ਲੱਖਾਂ ਆਕਾਸ਼ ਇੱਥੇ ਬਸ ਨਹੀਂ ਸਹਿਸ 18 ਕਹਿਣ ਕਤੇਬਾਂ
असलू एक धात ईसाइयत ते मुसलमान धार्मिक ग्रंथ एक मुठ हो के कह रहे ने 18,000 आलम 18,000 आलम है वेद गल कह रहे ने पताला पताल है लख है अगासा अगास है लख ही अगाश है लख ही पताल है वेद कह रहे ने कतेब कह रहे ने 18,000 आलम है पर बाबा नानक इहदा लेखा होए लेखा होए तां लिखी लेखा होए विनाश विनाश होए उहदा लेखा ही कोई नहीं लख शब्द वरत लेना सहस्ता हजार हजार शब्द वरत लेना असंख शब्द वरत लेना उस रब दे बारे ते रब दी कुदरत बारे बहुत छोटा मालक कहिंदे लेखा होए तां लिखी कि मैं तां लिखा जे पहले बंदे दा ते अखीर दे बंदे दा पता होवे कि शुरुआत कदों हुई है ते खात्मा कदों होएगा ਜਦੋਂ ਲੇਖਾ ਹੀ ਕੋਈ ਨਹੀਂ ਹੈ ਜਦੋਂ ਬੈਂਕ 'ਚ ਖਾਤਾ ਹੀ ਨਹੀਂ ਕੋਈ ਪਾਇਆ ਤੇ ਫਿਰ ਸਾਨੂੰ ਕਿੱਦਾਂ ਪਤਾ ਲੱਗੂ ਵੀ ਕਿੰਨੀ ਅਮਾਊਂਟ ਹੈ ਮੇਰੇ ਖਾਤੇ ਵਿੱਚ ਵੀ ਲੇਖਾ ਹੀ ਕੋਈ ਨਹੀਂ ਰਜਿਸਟਰ ਹੀ ਕੋਈ ਕਰਾਇਆ ਨਹੀਂ ਆਪਾਂ ਲੇਖਾ ਹੋਏ ਤਾਂ ਲਿਖੀਏ ਲੇਖੇ ਹੋਏ ਵਿਨਾਸ਼ ਨਾਨਕ ਵੱਡਾ ਆਖੀਐ ਆਪੇ ਜਾਣਾ ਹੈ ਉਹ ਆਪ ਹੀ ਜਾਣਦਾ ਹੈ ਵੀ ਉਹ ਲੱਖ ਹੈ ਉਹ ਸਹਿਸ ਹੈ ਉਹ ਅਸੰਖ ਹੈ ਉਹ ਕਰੋੜ ਹੈ ਉਹ ਕਿੰਨਾ ਵੱਡਾ ਹੈ ਕਿੰਨਾ ਛੋਟਾ ਹੈ ਇਸ ਬਾਰੇ ਮਨੁੱਖ ਤੂੰ ਬਿਆਨ ਨਹੀਂ ਕਰ ਸਕਦਾ ਕਿਉਂਕਿ ਤੇਰੀ ਹਸਤੀ ਤੋਸ਼ ਜਿੰਨੀ ਹੈ ਤੋਸ਼ ਜਿੰਨੀ ਹਸਤੀ ਹੈ ਮਨੁੱਖ ਤੇ ਕੀ ਬਿਆਨ ਕਰੇ ਹਾਂ ਉਸ ਰੱਬ ਦੇ ਗੁਣਾਂ ਨੂੰ ਧਾਰਨ ਕਰਕੇ ਇਸ ਸੰਸਾਰ ਪਰ ਜ਼ਿੰਦਗੀ ਨੂੰ ਸੋਹਣੇ ਤਰੀਕੇ ਦੇ ਨਾਲ ਬਤੀਤ ਕੀਤਾ ਜਾ ਸਕਦਾ ਤੇ ਅਸੀਂ ਅੰਤ ਪਾਉਣ ਵਾਲੇ ਪਾਸੇ ਚਲੇ ਗਏ ਅਸੀਂ ਰੱਬ ਨੂੰ ਲੱਭਣ ਵਾਲੇ ਪਾਸੇ ਚਲੇ ਗਏ ਰੱਬ ਨੂੰ ਲੱਭਦਿਆਂ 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 ਅਸੀਂ ਆਪਣੇ ਆਪ ਨੂੰ ਗਵਾ ਬੈਠੇ ਰੱਬ ਨੂੰ ਲੱਭਦਿਆਂ ਲੱਭਦਿਆਂ ਅਸੀਂ 60 ਸਾਲ ਕੱਢ ਦਿੱਤੇ ਤੇ ਜ਼ਿੰਦਗੀ ਦਾ ਆਨੰਦ ਮਾਨੇ ਗੁਰਦੇਵ ਗੁਰੂ ਜੀ ਕਹਿੰਦੇ ਹੱਥ ਪਾਉ ਕਰ ਕਾਮ ਸਭ ਚੀਤ ਨਿਰੰਜਨ ਦਾ ਨਾਮਾ ਕਹੇ ਤਿਲੋਚਨਾ ਮੁਖ ਤੇ ਰਾਮ ਸੰਭਾਲ ਹੱਥ ਪਾਉ ਕਰ ਕਾਮ ਸਭ ਚੀਤ ਨਿਰੰਜਨ ਨਾ ਸਵਾਲ ਕੀਤਾ ਕਿਵੇਂ ਕਿਵੇਂ ਰੱਬ ਦਾ ਨਾਂ ਲਿਆ ਜਾ ਸਕਦਾ ਕਿਵੇਂ ਚਿੰਤ ਕਰਾਂ ਨਾਮਾ ਕਹੇ ਤਿਲੋਚਨਾ ਮੁਖ ਤੇ ਰਾਮ ਸਮਾਲ ਹੱਥ ਪਾਉ ਕਰ ਕਾਮ ਸਭ ਹੱਥਾਂ ਪੈਰਾਂ ਦੇ ਨਾਲ ਕੰਮ ਕਰਦੇ ਹੋਇਆ ਜ਼ਿੰਮੇਵਾਰੀਆਂ ਪਾਲਦੇ ਹੋਇਆ ਤੇਰਾ ਚਿੱਤ ਜਿਹੜਾ ਹੈ ਉਹ ਨਿਰੰਕਾਰ ਦੇ ਨਾਲ ਹੋਣਾ ਚਾਹੀਦਾ ਹੈ ਤੂੰ ਦੁਕਾਨਦਾਰੀ ਕਰ ਰਹੇ ਉਹਦੇ ਵਿੱਚ ਤੇਰਾ ਚਿੱਤ ਹੋਣਾ ਚਾਹੀਦਾ ਹੈ ਕਿ ਮੈਂ ਕਿਸੇ ਨੂੰ ਘੱਟ ਤੋਲ ਕੇ ਦਵਾਂ ਨਾ ਮੇਰੀ ਡਿਊਟੀ ਲੱਗੀ ਹੈ ਮੈਂ ਉਸ ਡਿਊਟੀ ਨੂੰ ਚੰਗੇ ਤਰੀਕੇ ਦੇ ਨਾਲ ਨਿਭਾਵਾਂ ਇਸੇ ਚੀਜ਼ ਦੇ ਪੈਸੇ ਮਿਲਦੇ ਹੈ ਹੱਥ ਪਾਉ ਕਰ ਕਾਮ ਸਭ ਚੀਤ ਨਿਰੰਜਨ ਤੇਰਾ ਚਿੱਤ ਰੱਬ ਦੇ ਨਾਲ ਹੋਵੇ ਤੇ ਸੌਖਾ ਨਾਮ ਤੇ ਪੜ੍ਹ ਨਾਨਕ ਵੱਡਾ ਆਖੀਏ ਆਪੇ ਜਾਣੇ ਅਗਲਾ ਸ਼ਬਦ ਸਲਾਹੀ ਸਲਾਹ ਏਤੀ ਸੁਰਤ ਨਾ ਪਾਈਆ ਹੇ ਮਾਲਕ ਜੀ ਸਲਾਮ ਯੋਗ ਮਾਲਕ ਨੂੰ ਕਿਵੇਂ ਸਲਾਮ ਏਤੀ ਸੁਰਤ ਨਾ
हे मालिक सलाम जो मालिक सिफत सलाह सलाही मैं सलाह किवें करां इतनी इतनी समझ अकाल पुरख बारे इतनी समझ कि वह किड्डा वड्डा है वो किद्दां दा है जिवें आपां पढ़दे हां रहरास विच सोदर शब्दां विच पढ़दे हां सुन वड्डा ऐसा विश्राम में सुनते सुन वड्डा आखै सब मैं तुहाडे तो सुनिया कि रब वड्डा है मैं अगे जाके दस दिता रब उन्हें अगां जाके दस दिता रब वड्डा ये सिलसिला लगातार इदा ही चलता रहा अगली पंक्ति की नहीं केवल वड्डा देखे प्यारे देखे केवल वड्डा डीठा वेख्या ही कि वड्डा है रब एक दूजे तो सुन सुना के आखी जा रहे रब बहुत वड्डा है। अच्छा एक गल होर आप कह रहे हैं रब वड्डा है तो जे आप कहे रब छोटा रब में फर्क है कोई इस गल फिर वड्डा कह ला भी मेरा ख्याल तुम कोई फर्क पैदा होना आप रब न छोटा कह दिए वड्डा कह दिए मोटा कह दिए पतला कह दिए जिदा का मर्जी कह दिए जेता किता जिदा का समझ लवेंगे रब उन्होंने सुन वड्डा आखे सब कोई केवल वड्डा डीठा होए कीमत पाए ना कहे ना कीमत पई तो ना कहने वाले तेरे रहे समाए केते कह कह उठ उठ जाहे केते कीते होर करे ता आख ना सके के कहने वाले तेरे रहे वड्डे मेरे साहिबा वड्डे मेरे साहिबा गहर गंभीरा गुणी गहीरा कोई ना जाने तेरा केता केवल चीरा मार जानदा ही नहीं कोई इत्थी बस नहीं कीती फिर कहते साब सुरती मेर इत सब सुरती मेर सुरत जिन्हिया जिन्हें बैठे जिन्हें भी होर मिल सकते सारिया सुरतियां एक थां ते मिल जान सब सुरती मिल सारिया सुरत एक थां ते मिल जान सुरत कमाई तामी नहीं सब कीमत मिल तामी नहीं पाई जा सकती ज्ञानी ध्यानी गुर गुरहाई वैसे जो आप पाठ करते हैं ना तो आप लगातार कह देते हैं ज्ञानी ध्यानी गुर गुरहाई इदा नहीं ज्ञानी ध्यानी गुर गुरहाई कह ना जाए तेरी दिल बढ़िया मार की क्या की बयान करा की बयान कर सकते क्योंकि मैं जानता ही नहीं कि रब कितना बड़ा है मैं वेख्या ही नहीं उस हाँ जो गुण सानू गुरु बाणी ने दसे हैं जैसा रब सानू धन गुरु नानक पातशाह पंद्रह भगतान ग्यारह पट्टा छे गुरुआं तीन गुरसिखा पैंती महापुरशां की बाणी 1430 पन्नियां विच जो मालक ने दसिया है उन्हां गुणां नूं धारण करके इस संसार का जीवन सोहना बनाउंदा है नदियां पता है वाह पवे समुंद ना उदाहरण देखो किन्ने प्यारे होते कहते जिन्निया जिन्निया नदियां ने संसार का वो तुर पैण ते आप समुंदर का ना अंत पा के चलो
नदियां अतः वाह वाह अर्थ है वैन जिसे बह रहे पानी सारिया नदियां इकट्ठिया हुई समुद्र का अंत पाते हैं पवन समुद्र उन्हों का अपना ही वजूद खत्म हो गया है हम पछाड़ सकते हैं भी कि नदी पंजाब को आई या कि किधरों आई सारा ही समुद्र का रूप हो गया सारा ही समुद्र का रूप हो गया नदियां अतः वाह पवे समुद्र ना जानिए चलिया तो घरों इस करके सी भी रब का अंत पाना है अपना वजूद गुआ के रहेगा चलिया सी अंत पा जो हम समुद्र के पै गया नदी नदी समुद्र पै गई है हम पता नहीं लग रहा भी समुद्र किधर हम नदी का पानी पछाने जा रहे भी केड़ा केड़ी नदी तो आया गंगा तो आया केड़ा किधरों आया कुछ नहीं पता लग रहा वो सारा ही समुद्र का रूप हो गई है फिर भी समुद्र शाह सुल्तान गिरहा सेती माल दा समुद्र शाह सुल्तान राजे राजे दे कोल समुद्र जिदे गिरहा पहाड़ा जिदे धन पदार्था दे पहाड़ लगे हुए ने राजिया सुल्ताना दे कोल पहाड़ा जिन्ने धन दौलत दे ढेर लगे हुए ने पर किते कीड़ी तुल ना हो कीड़ी तुल ना हो बनी जे तिस मनो ना जे नहीं भी मन तो विसर रहा ना इन्ना कुछ हुंदिया होया ने किन्नी पाया है कीड़ी तुल ना कीड़ी दे तुल भी नहीं है कीड़ी दे तुल भी नहीं ते आपा वेखो किथे है आपा इस दौलत इस पैसे इस दुनियावी शौहरत दे बदले अपने रिश्तेदारां नूं अपने साख संबंधियां नूं अपने लागे रहण वाले दोस्त मित्रां किन्ना पछा रख दिंदे तुल बराबर कीड़ी दे बराबर इन्ना कुछ हुंदिया होया पहाड़ पर पहाड़ लगे पए ने मालतां ते मेरे को चार वध पैसे आ जा ते मैं अपने लोड़वंद दोस्त मित्र रिश्तेदार नूं वेखदा ही नहीं उहदे वल कशी नाल मंगदे उहदे वल वेखदा भी नहीं कि चार पैसे वध आ गया ਤੇ ਮਾਲਕ ਦੀ ਬਾਣੀ ਕਿਸਾਨ ਦੇ ਬੜਾ ਪਿਆਰਾ ਬਚਨ ਇਹ ਕਹਿੰਦੇ ਮਨ ਦਸ ਨਾਜ ਮਨ ਮਨ ਦਸ ਨਾਜ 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 ਟਕਾ ਚਾਰ ਗੰਕੀ ਇਸ ਤੋਂ ਪਿਛਲੀ ਪੰਕਤੀ ਕਹਿੰਦੇ ਕਹਾਂ ਨਾਰ ਗਰਬਸ ਥੋੜੀ ਬਾਤ ਕਹਿੰਦੇ ਹੇ ਨਾਰ ਵੇਖ ਥੋੜ੍ਹੀ ਜਿਹੀ ਗੱਲ ਦਾ ਕਿੰਨਾ ਵੱਡਾ ਤੂੰ ਅਪਮਾਨ ਕਰਕੇ ਬੈਠਾ ਹੋਇਆ ਕੀ ਹੋਇਆ ਮਨ ਦਸ ਚਾਰ ਦਸ ਮਨ ਚਾਰ ਮਨ ਦਾਣੇ ਤੇਰੇ ਕੋਲ ਦੂਜੇ ਭਰਾ ਨਾਲ ਵੱਧ ਆ ਗਏ ਕਹਾਂ ਨਰ ਗਰਬਸ ਥੋੜ੍ਹੀ ਬਾਤ ਮਨ ਦਸ ਚਾਰ ਟਕਾ ਮਨ ਦਸ ਨਾਜ ਟਕਾ ਚਾਰ ਗਾਂਠੀ ਤੇਰੀ ਤਾਂ ਚਾਹ ਹੀ ਵਿਗੜ ਗਈ ਹੈ ਤੁਸੀਂ ਆਪਣੇ ਭਰਾ ਨੂੰ ਨਹੀਂ ਬੁਲਾ ਰਿਹਾ ਉਹ ਜਿਹੜਿਆਂ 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 ਮਿੱਤਰਾਂ ਦੇ ਨਾਲ ਖੇਡ ਕੇ ਜਿਹੜਿਆਂ ਮਿੱਤਰਾਂ ਦੇ ਨਾਲ ਪੜ੍ਹ ਕੇ ਅੱਜ ਤੇਰੇ ਕੋਲ ਚਾਰ ਪੈਸੇ ਵੱਧ ਆ ਗਏ ਤੇਰੇ ਕੋਲ ਚਾਰ ਕਮਾਈ ਦੇ ਵੱਧ ਹੋ ਗਈ ਤੂੰ ਉਹਨਾਂ ਨੂੰ ਛੱਡ ਦੇ ਕੀ ਹੋਇਆ ਕਾਹਦਾ ਗਰਬ ਕਾਹਦਾ ਹੈ ਹੰਕਾਰ ਕਿਸ ਗੱਲ ਦਾ ਹੈ ਐਡੋ ਟੇਡੋ ਜਾ ਤੂੰ ਤੇ ਟੇਢੇ ਰਸਤੇ ਤੇ ਹੋ ਕੇ ਤੁਰ ਗਿਆ ਐਡੋ ਐਂਡੋ ਟੇਡੋ ਚਾਰ ਤੂੰ ਤੂੰ ਤੇ ਚਲਤ ਕੱਤ ਟੇਢੇ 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 ਰਸਤੇ ਤੇ ਤੁਰ ਪਏ
ਗਰਵ ਕਿਸ ਗੱਲ ਦਾ ਹੈ, ਹੰਕਾਰ ਕਿਸ ਗੱਲ ਦਾ, ਇਸ ਗੱਲ ਦਾ ਹੈ ਨਾ ਕਿ ਦੂਜਿਆਂ ਦੇ ਨਾਲੋਂ ਚਾਰ ਪੈਸੇ ਮੇਰੇ ਕੋਲ ਵੱਧ। ਫਿਰ ਵੇਖੋ ਇੱਥੇ ਬਸ ਨਹੀਂ ਕਿਹਾ, ਬਹੁਤ ਪ੍ਰਤਾਪ ਗਾਉਂ ਸਿਉ ਪਾਏ ਦੋ ਲੱਖ ਟਕਾ। ਭਾਵੇਂ ਕਿੰਨੇ ਲੋਕ ਤੇਰੇ ਨਾਲ ਨੇ, ਬੜਾ ਮਾਣ ਮਿਲਦਾ ਹੈ, ਬਹੁਤ ਪ੍ਰਤਾਪ ਹੈ ਤੇਰਾ ਇਸ ਸੰਸਾਰ ਵਿੱਚ, ਗਾਂ ਦੇ ਘਰ ਪਿੰਡ ਸ਼ਹਿਰ ਦੇ ਵਿੱਚ। ਪਰ ਮਾਲਕ ਜੀ ਕਹਿੰਦੇ ਹੰਕਾਰ ਕਿਸ ਗੱਲ ਦਾ ਹੈ, ਇਤਨਕ ਲੱਗ ਗਈ ਠੰਡ ਕਿਆ ਮਿਸਾਸਾ, ਕੀ ਵਿਸ਼ਵਾਸ ਹੈ ਇਸ ਭਾਂਡੇ ਦਾ, ਆਹ ਸਰੀਰ ਦਾ ਕੀ ਵਿਸ਼ਵਾਸ ਹੈ, ਇਤਨਕ ਇਤਨਕ ਲੱਗ ਗਏ ਠੰਕਾ। ਜਿਵੇਂ ਕੱਚੇ ਘੜੇ ਹੁੰਦੇ ਸੀ ਨਾ ਪੁਰਾਣੇ ਪਹਿਲਾਂ, ਉਹਨਾਂ ਨੂੰ ਮਾੜਾ ਜਿਹਾ ਠਣਕਾ ਲੱਗਿਆ ਅਤੇ ਟੁੱਟ ਗਏ, ਅਤੇ ਗੁਰੂ ਸਾਹਿਬ ਜੀ ਨੇ ਇਸ ਸਰੀਰ ਦਾ ਕੀ ਮਾਣ ਕਰਨਾ ਜੀ, ਇਹ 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 ਦਸ ਮਨ ਚਾਰ ਮਨ ਨਾਲ ਤੇਰੇ ਕੋਲ ਵੱਧ ਆ ਗਿਆ, ਇਹ ਇਸ ਗੱਲ ਦਾ, ਇਸ ਗੱਲ ਦਾ ਕਾਰ ਕਿਆ ਵਿਸਾਸਾ ਇਸ ਭਾਂਡੇ ਕਾ, ਇਤਨਕ ਲਾਗੇ ਠਨਕ, ਇੱਕ ਮਾੜਾ ਜਿਹਾ ਠਨਕਾ ਵੱਜਿਆ ਤੇ ਕਹਿੰਦੇ ਹੈ ਅਟੈਕ ਹੋ ਗਿਆ, ਚੰਗਾ ਬੜਾ ਸੀ ਪ੍ਰਸ਼ਾਦਾ ਛੱਕ ਕੇ ਗਿਆ, ਹੁਣੇ ਤਾਂ ਚੰਗੇ ਭਲੇ ਗੱਲਾਂ ਕਰਦੇ ਪਏ ਸੀ, ਇਤਨਕ ਲਾਗੇ ਕਾਹਦਾ ਕਾਰ, ਕਾਹਦਾ ਕਾਰ ਰਹਿ ਗਿਆ, ਇਤਨਕ ਲਾਗੇ ਥੋੜਾ ਜਿਹਾ ਮਾੜਾ ਜਿਹਾ ਠਣਕਾ ਲੱਗਿਆ। ਇੱਕ ਥਾਂ ਤੇ ਮਾਲਕ ਬੜਾ ਪਿਆਰਾ ਮਿਲਣ ਵਰਤਦੇ, ਉਹ ਕਹਿੰਦੇ ਇਹ ਜਿਹੜੀ ਦੇਹੀ ਹੈ ਨਾ, ਦੇਹੀ ਹੈ ਇਹ ਕੱਚੇ ਭਾਂਡੇ ਵਰਗੀ ਹੈ, ਇਹ ਕੱਚੇ ਭਾਂਡੇ ਵਰਗੀ, ਕਿਵੇਂ ਕੱਚੇ ਭਾਂਡੇ ਵਰਗੀ ਹੈ, ਕਿ ਕੱਚਾ ਭਾਂਡਾ ਕਿੱਦਾਂ ਦਾ ਹੁੰਦਾ ਹੈ, ਕਿੰਨਾ ਕੁ ਉਹਦੇ ਵਿੱਚ ਆਪਾਂ ਕਰ ਸਕਦੇ ਹਾਂ, ਕਿਉਂਕਿ ਠਣਕਾ ਜਿਸ ਵਕਤ ਨੂੰ ਲੱਗਿਆ ਉਹਨੇ ਭੁਰ ਜਾਣਾ, ਅਤੇ ਮਾਲਕ ਜੀ ਕਹਿੰਦੇ ਕਾਚੀ ਦੇ ਸਵਾਈਆਂ ਦੇ ਵਿੱਚ ਧੰਨ ਗੁਰੂ ਅਰਜਨ ਸਾਹਿਬ ਮਹਾਰਾਜ, ਕਾਚੀ ਦੇ ਇਹ ਦੇ ਕੀ ਆ, ਕੱਚੀ ਅਤੇ ਕਾਹਦੇ ਨਾਲ ਬੱਝੀ ਹੋਈ ਹੈ, ਮੋਹ ਫੁਣ ਬਾਂਧੀ, ਇਹ ਦੇਹੀ ਕੱਚੀ ਹੈ, ਆ ਆ ਸਰੀਰ ਦੇਹੀ ਕੱਚੀ ਹੈ ਅਤੇ ਬੱਝੀ ਕਾਹਦੇ ਵਿੱਚ ਹੈ, ਮੋਹ ਦੇ ਵਿੱਚ, ਪਿਆਰ ਵਿੱਚ ਨਹੀਂ ਮੋਹ ਦੇ ਵਿੱਚ, ਕਾਚੀ ਦੇ ਮੋਹ ਫੁਣ ਬਾਂਧੀ, ਛੱਟ ਕਠੋਰ ਕੁਚੀਲ ਕੋ ਗਿਆਨੀ, ਕੱਚੀ ਦੇਹੀ, ਕੱਚੀ ਦੇਹੀ ਮੋਹ ਦੇ ਵਿੱਚ ਬੱਝੀ ਹੋਈ ਹੈ, ਕੁਚੀਲ ਹੈ, ਕੋ ਗਿਆਨੀ ਹੈ ਅਤੇ ਕਠੋਰ ਹੈ, ਕੁਚੀਲ ਹੈ, ਕੋ ਗਿਆਨੀ ਹੈ, ਕਠੋਰ ਹੈ। ਫਿਰ ਅਗਲਾ ਬਚਨ ਕਹਿੰਦੇ ਧਾਵਤ ਭ੍ਰਮਤ ਰਹਿਤ ਨਹੀਂ ਪਾਵਤ, ਇਹ ਧਾਵਦਾ ਹੈ, ਦੌੜਦਾ ਹੈ, ਭੱਜਦਾ ਹੈ, ਬੜੇ ਭੜਕਣਾ, ਬਹੁਤ ਬਹੁਤ ਭੜਕਣਾ ਕਰਦਾ ਹੈ, ਧਾਵਤ ਭ੍ਰਮਤ ਰਹਿਤ ਨਹੀਂ ਪਾਵਤ। ਫਿਰ ਕਹਿੰਦੇ ਪਾਰ ਬ੍ਰਹਮ ਕੀ ਗੱਲ ਨਹੀਂ, ਰੱਬ ਬਾਰੇ ਕੁਝ ਸਮਝ ਹੀ ਨਹੀਂ ਸਕੇ, ਰੱਬ ਬਾਰੇ ਕੁਝ ਜਾਣ ਹੀ ਨਹੀਂ ਸਕੇ, ਰੱਬ ਬਾਰੇ ਬਿਆਨ ਹੀ ਕਰਦਾ ਰਹਿ ਗਿਆ, ਜਾਣ ਹੀ ਨਹੀਂ ਸਕੇ, ਧਾਵਤ ਭ੍ਰਮਤ ਰਹਿਣ ਨਹੀਂ ਪਾਵਤ, ਪਾਰ ਬ੍ਰਹਮ ਕੀ ਗੱਲ ਨਹੀਂ ਜਾਣੀ, ਇੱਥੇ ਬਸ ਨਹੀਂ ਕੀਤੀ। ਅੱਗੇ ਕਹਿੰਦੇ ਜੋਬਨ ਜਵਾਨੀ ਰੂਪ, ਆਪਣੀ ਸੁੰਦਰਤਾ ਦਾ ਮਾਣ ਕਰ ਲੈ, ਜੋਬਨ ਰੂਪ ਮਾਇਆ ਮਦ ਮਾਤਾ, ਵਿਚਰਤ ਵਿਕਲ ਵੱਡੋ ਅਭਿਮਾਨੀ, ਵੱਡਾ ਹੰਕਾਰੀ ਬਣ ਕੇ ਬਹਿ ਗਿਆ, ਕਾਹ ਨਰਵਸ ਥੋੜੀ ਬਾਰ। ਅਤੇ ਮਾਲਕ ਜੀ ਇੱਕ ਥਾਂ 'ਤੇ ਨਾ ਸਲੋਕ ਵਰਤਦੇ ਨੇ, ਧੰਨ ਗੁਰੂ ਅਰਜਨ ਸਾਹਿਬ ਜੀ, ਇਹ ਵੀ ਗੁਰੂ ਅਰਜਨ ਸਾਹਿਬ ਜੀ ਦਾ ਹੀ ਹੈ, ਉਹ ਵੀ ਸ਼ਬਦ ਗੁਰੂ ਅਰਜਨ ਸਾਹਿਬ ਜੀ ਸੋਕ ਹੈ। ਕਹਿੰਦੇ ਅਤ ਸੁੰਦਰ
ਅਤ ਸੁੰਦਰ ਕੁਲੀਨ ਚਤੁਰ ਮੁੱਖ ਗਿਆਨੀ ਧੰਨਵਾਦ। ਮਾਲਕ ਜੀ ਕਹਿੰਦੇ ਜਿੱਥੋਂ ਆਪਾਂ ਗੱਲ ਸ਼ੁਰੂ ਕੀਤੀ ਹੈ, ਜੋਵਨ ਰੂਪ ਮਾਇਆ ਮਦ ਮਾਤਾ, ਜਵਾਨੀ ਦੇ ਮਾਨ ਵਿੱਚ ਮਾਇਆ ਦੇ ਵਿੱਚ ਮਸਤ ਹੋਇਆ ਜੀਵਨ, ਤੇ ਗੁਰੂ ਅਰਜਨ ਸਾਹਿਬ ਕਹਿੰਦੇ ਅਤ ਸੁੰਦਰ, ਤੂੰ ਅੱਤ ਦਾ ਸੋਹਣਾ ਹੋਵੇ, ਲੋਕ ਤੇਰੇ ਵੱਲ ਆਕਰਸ਼ਿਤ ਹੋਣ, ਵਿਖ ਤੈਨੂੰ ਅਤ ਸੁੰਦਰ ਕੁਲੀਨ, ਤੇਰੀ ਕੁਲ ਉੱਚੀ ਹੋਵੇ, ਚਤੁਰ ਸਿਆਣੀਆਂ ਗੱਲਾਂ ਵੀ ਕਰਨ ਵਾਲਾ ਹੋਵੇ, ਮੁੱਖ ਗਿਆਨੀ, ਮੁੱਖ ਤੋਂ ਸਾਡੇ ਵਾਂਗ ਗਿਆਨ ਵਾਲੀਆਂ ਗੱਲਾਂ ਵੀ ਕਰਨ ਵਾਲਾ ਹੋਵੇ, ਸੋਹਣਾ ਵੀ ਹੋਵੇ, ਉੱਚੀ ਕੁਲ ਵੀ ਹੋਵੇ, ਚਤੁਰ ਵੀ ਹੋਵੇ, ਗਿਆਨੀ ਵੀ ਹੋਵੇ, ਧੰਨਵੰਤ, ਤੇ ਧੰਨ ਦੀ ਕਮੀ ਨਾ ਹੋਵੇ ਕੋਈ। ਕਿੰਨੀਆਂ ਚੀਜ਼ਾਂ ਹੋ ਗਈਆਂ, ਸੁੰਦਰ ਇੱਕ, ਕੁਲੀਨ ਦੋ, ਚਤੁਰ ਤਿੰਨ, ਗਿਆਨੀ ਧੰਨਵੰਤ, ਪੰਜ ਚੀਜ਼ਾਂ ਹੋ ਗਈਆਂ। ਅਤੇ ਮਨੁੱਖ ਇਹ ਪੰਜ ਚੀਜ਼ਾਂ ਚਾਹੁੰਦਾ ਹੈ ਕਿ ਮੇਰੀ ਕੁਲ ਉੱਚੀ ਹੋਵੇ, ਮੈਂ ਸੋਹਣਾ ਹੋਵਾਂ, ਮੈਂ ਚੰਗਾ ਵਕਤਾ ਹੋਵਾਂ, ਗਿਆਨੀ ਵੀ ਹੋਵਾਂ, ਅਤੇ ਪੈਸੇ ਤਾਂ ਹੋਣ ਜ਼ਰੂਰੀ ਹੈ। ਇਹ ਪੰਜ ਚੀਜ਼ਾਂ ਚਾਹੁੰਦਾ ਹੈ, ਇਹ ਪੰਜ ਚੀਜ਼ਾਂ ਹੀ ਮਨੁੱਖ ਚਾਹੁੰਦਾ ਹੈ। ਅਤੇ ਗੁਰੂ ਅਰਜਨ ਸਾਹਿਬ ਪਤਾ ਕੀ ਕਹਿੰਦੇ ਆ, ਮਿਰਤ ਕਹੀਏ ਨਾਨਕਾ, ਤੂੰ ਮਾਲਕ ਜੀ ਕਹਿੰਦੇ ਤੂੰ ਰੱਜ ਕੇ ਸੋਹਣਾ ਵੀ ਹੋਵੇ, ਚਲਾਕ ਵੀ ਹੋਵੇ, ਸਿਆਣਾ ਵੀ ਹੋਵੇ, ਧੰਨਵਾਨ ਵੀ ਹੋਵੇ, ਮੁੱਖ ਤੋਂ ਗਿਆਨ ਵਾਲੀਆਂ ਗੱਲਾਂ ਕਰਨ ਵਾਲਾ ਵੀ ਹੋਵੇ, ਸੋਹਣਾ ਵੀ ਹੈ, ਗਿਆਨੀ ਵੀ ਹੈ, ਧੰਨਵਾਨ ਵੀ ਹੈ, ਚਤੁਰ ਵੀ ਹੈ, ਇਹਨਾਂ ਕੁਝ ਹੁੰਦਿਆਂ ਹੋਇਆਂ ਜੇ ਰੱਬ ਦੇ ਨਾਲ ਪਿਆਰ ਨਹੀਂ ਨਾ, ਜੇ ਰੱਬ ਦੇ ਨਾਲ ਪਿਆਰ ਨਹੀਂ, ਤੇ ਮਾਲਕ ਕਹਿੰਦੇ ਤੇਰਾ ਸਰੀਰ ਇੱਕ ਮੁਰਦੇ ਦੀ ਬਰਾਬਰ, ਸੋਹਣਾ ਵੀ ਸੀ ਪਰ ਰੱਬ ਦੇ ਨਾਲ ਪ੍ਰੀਤ ਨਹੀਂ ਹੈ, ਮ੍ਰਿਤਕ ਹੈ। ਸਟੇਜ ਤੇ ਬਹਿ ਕੇ, ਸਟੇਜ ਤੇ ਖਲੋ ਕੇ ਗਿਆਨ ਵਾਲੀਆਂ ਗੱਲਾਂ ਕਰ ਦਿੱਤੀਆਂ ਪਰ ਪ੍ਰੀਤ ਨਹੀਂ ਹੈ ਰੱਬ, ਤੇ ਮਾਲਕ ਜੀ ਕਹਿੰਦੇ ਫਿਰ ਕੀ ਹੈ, ਮ੍ਰਿਤਕ ਹੈ। ਮ੍ਰਿਤਕ ਹੀ ਹੈ ਨਾਨਕਾ, ਜੇ ਪ੍ਰੀਤ ਨਹੀਂ ਭਗਵਾਨ, ਜੇ ਨਹੀਂ ਨਾ ਪ੍ਰੀਤ, ਤੇ ਫਿਰ ਜੀਵਨ ਮ੍ਰਿਤਕ ਹੈ। ਕੀੜੀ ਤੁਲ ਸੁੰਦਰ ਵੀ ਸੀ, ਫਿਰ ਉੱਥੇ ਆਈ ਗੱਲ, ਸੋਹਣਾ ਵੀ ਸੀ, ਲੋਕਾਂ ਦੀ ਖਿੱਚ ਦਾ ਕੇਂਦਰ ਵੀ ਸੀ, ਚਤੁਰ ਵੀ ਰੱਜ ਕੇ ਸੀ, ਸਿਆਣਾ ਵੀ ਸੀ, ਕੁਲ ਵੀ ਉੱਚੀ ਸੀ, ਰਾਜਾ ਸੀ, ਸੁਲਤਾਨ ਸੀ, ਧੰਨਵਾਨ ਸੀ, ਗਿਰਹਾ ਪਹਾੜਾਂ ਜਿੰਨੀ ਧਨ ਦੌਲਤ ਵੀ ਕੋਲ ਸੀ, ਪਰ ਕਹਿੰਦੇ ਕੀੜੀ ਤੁਲ ਨਾ ਹੋ, ਕੀੜੀ ਤੁਲ ਨਾ ਹੋ, ਜੇ ਇਸ ਮਨੋ ਨਾ ਵਿਸ ਨਾ ਵਿਸ ਸਭ ਕੁਝ। ਮਾਲਕ ਕਹਿੰਦੇ ਇਹਨਾਂ ਸੋਚੀਆਂ ਤਿੰਨ ਪੌੜੀਆਂ ਦੇ ਵਿੱਚ ਪਤਾਲਾਂ ਪਤਾਲ ਵਾਲੀ ਇੱਕ ਪੌੜੀ, ਸਲਾਹੀ ਸਲਾਹ ਕੀਤੀ ਸੁਰਖਣਾ ਪਾਈ ਦੋ ਪੌੜੀ, ਤੀਸਰੀ ਤੀਰ ਤਪ ਦਇਆ ਦਤ ਦਾਨ। ਇਹਨਾਂ ਤਿੰਨਾਂ ਪੌੜੀਆਂ ਵਿੱਚ ਮਾਲਕ ਕਹਿੰਦੇ ਹੇ ਪਿਆਰੇ ਜਨ, ਇੱਥੇ ਜੋਗੀ ਲੋਕ, ਇੱਥੇ ਕਾਜ਼ੀ ਲੋਕ, ਇੱਥੇ ਭਗਤੀ ਕਰਨ ਵਾਲੇ, ਤਪ ਕਰਨ ਵਾਲੇ, ਦਾਨ ਕਰਨ ਵਾਲੇ, ਇਹਨਾਂ ਸਾਰਿਆਂ ਨੇ ਇੱਕ ਮਤ ਹੋ ਕੇ ਕਿਹਾ, ਪਰ ਗੁਰੂ ਨਾਨਕ ਸਾਹਿਬ ਕਹਿੰਦੇ ਨਾ ਕਿਸੇ ਨੂੰ ਵਾਰ ਦਾ ਪਤਾ ਲੱਗਿਆ, ਨਾ ਕਿਸੇ ਨੂੰ ਦਿਨ ਦਾ ਪਤਾ ਲੱਗਿਆ, ਨਾ ਕਿਸੇ ਨੂੰ ਰੁੱਤ ਦਾ ਪਤਾ ਲੱਗਾ, ਨਾ ਕਿਸੇ ਨੂੰ ਥਿੱਤ ਦਾ ਪਤਾ ਲੱਗਾ ਕਿ ਕਿਸ ਵਕਤ ਇਸ ਦਾ ਆਕਾਰ ਬਣਿਆ। ਇਸ ਲਈ ਅੰਤ ਪਾਉਣ ਵਾਲੇ ਪਾਸੇ ਨਾ ਤੁਰ। ਭਗਤੀ ਕਰਨ ਦਾ ਮਨੋਰਥ ਇਹ ਨਹੀਂ ਹੈ ਕਿ ਮਨੁੱਖ
ਆਪਣੇ ਕੁਦਰਤ ਦਾ ਰੱਬ ਦਾ ਅੰਤ ਪਾਉਣਾ ਹੈ। ਭਗਤੀ ਕਰਨ ਦਾ ਮਨੋਰਥ ਇਹ ਹੋਣਾ ਚਾਹੀਦਾ ਸੀ ਕਿ ਮੈਂ ਰੱਬੀ ਗੁਣਾਂ ਦੇ ਧਾਰਨੀ ਬਣ ਕੇ, ਜਿਹਾ ਅਸੀਂ ਜਪਜੀ ਦੀਆਂ ਪਹਿਲੀਆਂ ਪੌੜੀਆਂ ਵਿੱਚੋਂ ਪੜ੍ਹ ਕੇ ਆਏ ਹਾਂ, ਹੁਕਮ ਹੈ ਅੰਦਰ ਮੁਖੋ, ਇਸ ਵਿੱਚ ਹੀ ਤੁਰਦਿਆਂ ਹੋਇਆਂ ਮੇਰਾ ਜੀਵਨ ਬਤੀਤ ਹੋਣਾ ਚਾਹੀਦਾ ਸੀ, ਨਾ ਕਿ ਅੰਤ ਪਾਉਣ ਵਾਲੇ। ਸਮੁੱਚੇ ਤਿੰਨ ਪੌੜੀਆਂ ਦਾ ਭਾਵ ਕਿ ਰੱਬ ਦੀ ਬੇਅੰਤਦਾਈ ਨੂੰ ਬਿਆਨ ਕਰਨਾ ਇੱਕ ਮਨੁੱਖ ਦੀ ਕਿਸੇ ਦੇ ਵੱਸ ਵਿੱਚ ਨਹੀਂ ਹੈ। ਸਭ ਸੁਰਤੀਆਂ ਮਿਲ ਜਾਣ ਤਾਂ ਨਹੀਂ ਉਸ ਰੱਬ ਦੀ ਸੁਰਤ ਨੂੰ, ਨਹੀਂ ਉਸ ਰੱਬ ਦੀ ਅੰਤ ਨੂੰ ਪਾਇਆ ਜਾ ਸਕਦਾ। ਇਸ ਲਈ ਜੋ ਸਮਾਂ ਉਸ ਗੁਰਦੇਵ ਅਕਾਲ ਪੁਰਖ ਪਰਮਾਤਮਾ ਨੇ ਸਾਨੂੰ ਬਖਸ਼ਿਸ਼ ਕੀਤਾ ਹੈ, ਇਹ ਇਸ ਸੰਸਾਰ ਦੇ ਅੰਦਰ ਸੱਭਿਆਚਾਰਕ ਸਲੀਕੇ ਵਾਲਾ, ਭਾਵ ਵਾਲਾ, ਪਿਆਰ ਵਾਲਾ, ਇੱਕ ਦੂਜੇ ਨੂੰ ਮਿਲਵਰਤਨ ਦੀ ਭਾਵਨਾ ਦੇ ਨਾਲ ਵੇਖਦਿਆਂ ਹੋਇਆਂ, ਸਭਨਾਂ ਦੇ ਨਾਲ ਪਿਆਰ ਕਰਦਿਆਂ, ਸੋਹਣਾ ਜੀਵਨ ਸੁਚੱਜੇ ਤਰੀਕੇ ਦੇ ਨਾਲ ਬਤੀਤ ਕਰਦਿਆਂ ਇਸ ਸੰਸਾਰ ਦੇ ਅੰਦਰ ਜੀਵਨ ਨੂੰ ਜਿਉਣ ਦਾ ਯਤਨ ਕਰੀਏ। ਤਿੰਨ ਪੌੜੀਆਂ ਇਹਨਾਂ ਦੇ ਵਿੱਚੋਂ ਤੁਹਾਡਾ ਕੋਈ ਸਵਾਲ ਹੈ, ਕਿਸੇ ਗੱਲ ਦੀ ਨਹੀਂ ਸਮਝ ਲੱਗੀ, ਜਿੰਨਾ ਕੁ ਮੈਨੂੰ ਪਤਾ ਉਹਨਾਂ ਕੁ ਮੈਂ ਤੁਹਾਨੂੰ ਦੱਸ ਦਿੱਤਾ। ਸ਼ਬਦ ਪਿਛਲੀਆਂ ਪੌੜੀਆਂ ਦੇ ਵਿੱਚ ਮਨ ਹੈ, ਪਰਿਵਾਰ ਹੈ, ਸਾਧਾਰਨ ਕਿਹੜਾ ਪਰਿਵਾਰ ਸੁਧਰਦਾ ਹੈ, ਕਿਉਂਕਿ ਤੁਸੀਂ ਤਾਂ ਪੁੱਛਣਾ ਨਹੀਂ ਹੁੰਦਾ, ਇਹਨੂੰ ਪੁੱਛਣਾ ਪੈਣਾ ਤੁਹਾਨੂੰ। ਹਾਂਜੀ, ਕਿਹੜਾ ਪਰਿਵਾਰ ਹੈ ਜਿਹੜਾ ਸੁਧਰਦਾ ਹੈ, ਮਨ ਹੈ ਇਸ ਤੋਂ ਅੱਗੇ, ਪਰਿਵਾਰ ਹੈ ਅਗਲੀ ਦੱਸ ਮੰਨੇ ਪਰਿਵਾਰ ਹੈ ਸਾਧਾਰ ਕਿਹੜਾ ਪਰਿਵਾਰ ਹੈ ਜਿਹੜਾ ਸੁਧਰ ਜਾਂਦਾ ਹੈ। ਆਪਾਂ ਵੈਸੇ ਪਹਿਲੀ ਕਲਾਸ ਵਿੱਚ ਇਹਨਾਂ ਦਾ ਆਪਾਂ ਜ਼ਿਕਰ ਕਰ ਚੁੱਕੇ ਹਾਂ, ਬਸ ਅੱਜ ਮਾੜਾ ਜਿਹਾ ਆਪਾਂ ਉਹਨੂੰ ਤਾਜ਼ਾ ਕਰਦੇ ਹਾਂ। ਮੰਨੇ ਜਿਹਨੂੰ ਉਹਦਾ ਹੱਥ ਖੜਾ ਕਰਨਾ, ਜਵਾਬ ਕਿਸੇ ਨੂੰ ਦੇਣਾ। ਸੰਸਾਰ ਦੇ ਵਿੱਚ ਸਾਡੇ
वो एक अलग है, वो अलग क्यों है? करनी आपको बेटे की करनी अपनी है, धी की अपनी है, माँ की अपनी है, पिता की अपनी है, सस की अपनी है, सहुरे की अपनी है, दादे की सारा सारा कुछ बखो करनी आपको ठीक है जी। एक शब्द होर इस तो अगली पौड़ी की शुरुआत की पंक्ति है, पंच प्रवान पंच प्रधान। ये पंच शब्द किस वास्ते आया है? पंच शब्द पंज वास्ते आया है? जिन्हां ने सुन लिया, जिन्हां ने मान लिया, वो चुन चुन के लियांदे हुए, जिवें आपां कहिंदे ना इत्थे मेरा कोई काउंसलर होगा, वो चुन के आउंदा है ना, जिवें आपां पिंडां च कहिंदे सी ए पंच है ए सरपंच है, भाव कि चुने हुए लोग चुन चुन के लियांदे, वो है पंच जिहड़े लोकां वल्लों जी ठीक है जी। पंच ते दूसरी गल पप्पे पेपी चिच्चा की बनिया? पंच चुने हुए लोग ठीक है। पप्पे पेपी चिच्चे नू सिहारी आ जाए फिर की अर्थ बनेगा? फिर शब्द की बनेगा? फिर बनेगा पांच, गिनती वाले पांच, चिचे सियारी आ जाए फिर बनेगा पांच, जिम्मे चिचे करना रारे सियारी आ गया तो अर्थ की अर्थ बने? चार चिचे करना रारे सियारी चार, भाव गिनती वाले चार, चिचे करना विद्या नहीं लगता चिचा लगता किसी थान किसी थान जदों चिचे करना रारे औंकड़ आ जाए उदों सुंदर सोहना चिचे करना रारे औंकड़ रारे औंकड़ चला गिनती वाला चार जदों कोट आ रहे बोला की बोलेंगे इन्हों की बोलेंगे अर्थ की करेंगे हाँ जी कोर्ट नहीं वो कोर्ट नहीं है करोड़ ठीक है गिनती करोड़ ये अर्थ की करेंगे करोड़ ठीक है ये अर्थ करेंगे हम इस नुक्ते तो बाणी वाले पासे देखी जाओ
कोर्ट वैसे केस के लिए ऐसे शरीर में भी किला किया गया है लंका सा कोर्ट समुद्र से खाई थे राम कर तो को वाला शहर ठीक है जी। इस तरह से जो जो बाणी पढ़ते हैं ना वो तो एक गल जेहन दे विच रखया है किथे औकड़ आ रहे है किथे सियारी आ रही है किथे डरंगड़ आ रहे है किथे की आ रहे है आपां नूं इह हुंदा वी जिस इंसान ने 8 मिंट विच जपजी साहिब नहीं कीता इहदा मतलब उहनूं जपजी साहिब आउंदा ही नहीं इहनूं बाणी पढ़नी नहीं आउंदी जिहने 1 घंटे विच सुखमनी साहिब पूरा ना कीता ਇੱਥੇ ਹੈਗੇ 43 ਮਿੰਟਾਂ ਦੀ ਸੁਣੀ ਸਾਹਿਬ ਜੀ ਸਮਝ ਕੇ ਪੜੋਗੇ ਫਿਰ ਉਹ ਸਾਧ ਕਹਿ ਸਾਧ ਕੇ ਸੰਗੀ ਤੋਂ ਜ਼ਿਆਦਾ ਇਸ ਇਸ ਨੂੰ ਨੋਟ ਕਰਕੇ ਦੇਖੋ ਕਿਤੇ ਕਿਉਂਕਿ ਜਦੋਂ ਜਿਹੜੇ ਗਰੰਟੀ ਸੀ ਉਹਨਾਂ ਨੇ ਟਾਈਮ ਪੂਰਾ ਕਰ ਲਿਆ ਮਤਲਬ ਟਾਈਮ ਫਿਕਸ ਕਰ ਲਿਆ ਵੀ 1.25 ਘੰਟੇ 'ਚ ਹੋ ਜਾਏਗਾ 15 ਮਿੰਟਾਂ 'ਚ ਅਰਦਾਸ ਹੁਕਮਨਾਮਾ ਅਤੇ 2.25 ਘੰਟਿਆਂ 'ਚ ਕਮੇਟੀ ਵਾਲੇ ਵੀ ਨਹੀਂ ਠਹਿਰਦੇ ਕੋਈ ਵੀ ਨਹੀਂ ਠਹਿਰਦੇ ਆਉਂਦਾ ਨਹੀਂ ਕੋਈ ਆਉਂਦੇ ਨਹੀਂ ਹੈ ਨਾ ਤੋ ਕਿੰਨਾ ਚੰਗਾ ਹੋਵੇ ਆਪਾਂ ਘੱਟ ਪੜ੍ਹ ਲਈਏ ਘੱਟ ਪੜ੍ਹ ਹਾਂ ਘੱਟ ਪੜ੍ਹ ਲਓ ਸਰ ਸਮਝੋ ਸਮਝੋ ਮਾਸਟਰ ਜੀ ਕੋ ਸਮਝੋ ਆਵਾਂ ਕੋ ਸਮਝੋ ਹਾਂਜੀ ਸਦਾ ਮਨ ਸਵਾ ਵੀ ਇਹ ਸਮਝੋ ਆਵਾਂ ਬਣਾ ਜੀ ਆਪਾਂ ਆਪਾਂ ਜਿੰਨੇ ਕੁ ਬੈਠੇ ਆ ਮੇਰੇ ਖਿਆਲ 3 ਮਹੀਨੇ ਹੋ ਚੱਲੇ ਹੈ ਨਾ ਹੁਣ ਇੰਨਾ ਕੁ ਪਤਾ ਲੱਗ ਗਿਆ ਵੀ ਇਹ ਕਰੋੜ ਹੈ ਕਿਲਾ ਹੈ ਇਹ ਠੀਕ ਹੈ ਫਿਰ ਕਿਉਂ ਕਿ ਤੁਸੀਂ ਸਮਝਾ ਰਹੇ ਹੋ ਨਾ ਸਮਝ ਪੈ ਰਹੀ ਜੋ ਪੜ੍ਹ ਰਹੇ ਹੋ ਉਹ ਲੱਖ ਨੇ ਦਾ ਉਹ ਉਹ ਉਦੋਂ ਇਹ ਹੁੰਦਾ ਵੀ ਆਪਣਾ ਧਿਆਨ ਨਹੀਂ ਹੁੰਦਾ ਆਪਾਂ ਨੂੰ ਨਾ ਵੈਸੇ ਮੈਨੂੰ ਇੰਝ ਲੱਗ ਰਿਹਾ ਵੀ ਆਪਾਂ ਨੂੰ ਕਹਾਣੀਆਂ ਸੁਣਨ ਦਾ ਸ਼ੌਂਕ ਹੈ ਤੁਹਾਡੀ ਗੱਲ ਹੀ ਕਰ ਰਿਹਾ ਆਪ ਜੇ ਜਪਜੀ ਸਾਹਿਬ ਨੂੰ ਉਸ ਤਰ੍ਹਾਂ ਲਿਖਿਆ ਹੋਇਆ ਕਿਸ ਪੱਕਾ ਆਪਾਂ ਜਪਜੀ ਸਾਹਿਬ ਜ਼ਰੂਰ ਕਰਨੀ ਜਿਹੜਾ ਅਰਥ ਬਣਾ ਕੇ ਦੱਸਿਆ ਹੋਇਆ ਉਹ ਪੜ੍ਹੀ ਜਾਏ ਸਿੱਧਾ ਸਮਝੂਗਾ ਆਪਾਂ ਨੂੰ ਆਪਾਂ ਨੂੰ ਸੋਚਣ ਦੀ ਨਹੀਂ ਲੋੜ ਵਿਸ਼ਰਾਮ ਦੇ ਨਹੀਂ ਲੋੜ ਜੇ ਕੋਈ ਸਮਝਾਉਣ ਵਾਲਾ ਨਾ ਹੋਏ ਹਾਂ ਤੋ ਆਪਾਂ ਪ੍ਰੋਫੈਸਰ ਸਾਹਿਬ ਸਿੰਘ ਵੱਲੋਂ ਜਿਹੜੇ 10 ਭਾਗਾਂ ਦੇ ਵਿੱਚ ਧੰਨ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਨੇ ਸਟੀਕ ਦਰਪਣ ਤਿਆਰ ਕੀਤੇ ਗਏ ਆਪਾਂ ਉਹਨਾਂ ਦੀ ਮਦਦ ਲੈ ਸਕਦੇ ਇੱਕ ਉਹਨਾਂ ਵੱਲੋਂ ਬਣਾਈ ਵਿਆਕਰਨ ਦੇ ਨਿਯਮ ਉਸ ਵਿੱਚ ਸਿੱਖ ਸਕਦੇ ਹਾਂ ਮਿਸ਼ਨਰੀ ਕਾਲਜ ਦੀਆਂ ਛੋਟੇ ਛੋਟੇ ਕਿਤਾਬ 'ਚ ਛਾਪ ਕੇ ਜਨਤਾ ਦੇ ਵਿੱਚ ਨੇ ਸੰਗਤ ਵਾਸਤੇ ਵੀ ਉਹਨਾਂ ਨੂੰ ਸਮਝਿਆ ਜਾਏ ਇਸ ਤਰੀਕੇ ਨਾਲ ਪਾਠ ਸੌਖਾ ਹੋ ਜਾਏ ਜੇ ਆਪਾਂ ਜਪਜੀ ਸਾਹਿਬ ਨਾ ਪੜ੍ਹੀਏ ਉਹਦਾ ਸਟੀਕ ਪੜ੍ਹੀਏ ਠੀਕ ਹੈ ਨਿਤਿਨ ਹੋ ਕੇ ਹੋ ਜਾਊਗੀ ਕਿ ਨਹੀਂ ਹਾਂ ਰਿਸ਼ਤੇ ਨੀਚੇ ਹਾਜ਼ਰੀ ਹੋ ਜੂਗੀ ਨਹੀਂ ਹਾਜ਼ਰੀ ਕਿਉਂਕਿ ਆਪਾਂ ਸਮਝ ਕੇ ਪੜ੍ਹਦੇ ਹਾਂ ਨਾ ਬਿਨਾਂ ਸਮਝ ਤੋਂ ਪੜ੍ਹਨ ਨਾਲ ਇਹ ਨਿਤ ਨੇਮ ਹਾਂ ਨਿਤ ਨੇਮ ਦਾ ਮਤਲਬ ਕੀ ਵੈਸੇ ਉਹ ਤਾਂ ਮੈਨੂੰ ਪਤਾ ਪਰ ਸਭ ਜਦੋਂ ਤੁਸੀਂ ਇਹਦੇ ਸਮਝ ਕੇ ਪੜ੍ਹੋ ਫਿਰ ਆਪ ਨਿਤ ਰੋਜ਼ਾਨਾ ਇਹ ਨਾ ਕਿਉਂਕਿ ਰੋਜ਼ਾਨਾ ਨੇਮ ਬਣਾ ਲਈਏ ਜਿੰਨਾ ਤੋਂ ਏਮ ਕਰ ਲਈਏ ਨਿਸ਼ਾਨਾ ਟੀਚਾ ਲੈ ਲਈਏ ਵੀ ਮੈਂ ਆਹ ਚੀਜ਼ ਕਰਨੀ ਰੋਜ਼ਾਨਾ ਉਹ ਤੁਸੀਂ ਸਹਿਜ ਪਾਠ ਕਰ ਸਕਦੇ ਹੋ ਹਾਂ ਜਿਹਨੇ ਸਿੱਖ ਰਹਿਤ ਫਰਿਆਦਾ ਦੇ ਵਿੱਚ ਬਕਾਇਦਾ ਇਸ ਗੱਲ ਨੂੰ ਲਿਖਿਆ ਜਪਜੀ ਜਾ ਘੱਟ ਤੋਂ ਘੱਟ ਇੰਨਾ ਬਾਣੀ ਪੜ੍ਹੇ ਲਾਜ਼ਮੀ ਠੀਕ ਹੈ ਹਾਂ ਉਹਦੇ ਵਿੱਚ ਆਪਾਂ ਪੜ੍ਹ ਸਕਦੇ ਹਾਂ ਵੀ ਆਪਾਂ ਹੁਣ ਤੋਂ ਸਟੱਡੀ ਕਰ ਰਹੇ ਹਾਂ
ਆਪਾਂ ਉਹਨੂੰ ਸਮਝਣ ਦਾ ਯਤਨ ਕਰ ਰਹੇ ਹਾਂ, ਸਮਝਣ ਦਾ ਯਤਨ ਕਰ ਰਹੇ ਹਾਂ ਅਤੇ ਉਹਨੂੰ ਆਪਾਂ ਸਮਝਣ ਦੇ ਤਰੀਕੇ ਨਾਲ ਕਰ ਰਹੇ ਹੌਲੀ ਹੌਲੀ ਪੜ੍ਹ ਮਸਲੇ ਕਿਉਂਕਿ ਅਸੀਂ ਇਸ ਥਾਂ ਨੂੰ ਇੱਕ ਪਾਤਸ਼ਾਹ ਦੇ ਤੌਰ 'ਤੇ ਨਹੀਂ ਅਸੀਂ ਨਿਭਾ ਰਹੇ ਸੀ, ਇੱਕ ਪ੍ਰੋਗਰਾਮ ਰੱਖਿਆ ਇਹਨੂੰ ਅੰਤ ਕਰਨਾ ਹੈ ਸ਼ੁਰੂਆਤ, ਇਸ ਕਰਕੇ ਮੈਂ ਸਮਝਿਆ ਨਹੀਂ ਜਿਵੇਂ ਹੁਣ ਆਪਾਂ ਸਭ ਕਰੋ ਕਿ ਇਸ ਮੰਜ਼ਿਲ ਆਪਣੇ ਬਾਅਦ ਆ ਰਹੇ ਹਾਂ ਗੁਰੂ ਘਰ, ਇਸ ਸਭ ਇੱਕ ਹਾਜ਼ਰੀ ਕੌਣ ਆ ਰਹੇ ਹਾਂ ਜਾਂ ਪ੍ਰੋਗਰਾਮ ਦੀ ਹਾਂ ਵੀ ਮੈਨੂੰ ਸੱਦਿਆ ਆਇਆ ਹੋਵੇ ਉਸ ਦੇ ਤੌਰ 'ਤੇ ਆ ਰਹੇ, ਕੋਈ ਪਾਤਸ਼ਾਹ ਦੇ ਤੌਰ 'ਤੇ ਆ ਰਹੇ ਨਹੀਂ, ਕਿਸੇ ਕੋਈ ਧਿਆਨ ਸਿੱਖਣਾ ਆ ਰਿਹਾ ਪੜ੍ਹ ਕੇ ਦਰਅਸਲ ਇਹ ਗੁਰਦੁਆਰਾ ਪਾਠਸ਼ਾਲਾ ਧਰਮਸ਼ਾਲਾ ਇਹ ਇਹੋ ਹੀ ਸੀਗਾ ਜਿੱਥੇ ਧਰਮ ਸਿਖਾਏ। ਤੁਸੀਂ ਵੇਖੋ ਮਹਾਰਾਜਾ ਰਣਜੀਤ ਸਿੰਘ ਵੇਲੇ ਕਿੰਨੇ ਸਕੂਲ ਸੀ ਪੰਜਾਬ ਦੇ, ਮਹਾਰਾਜਾ ਰਣਜੀਤ ਸਿੰਘ ਦੇ ਵੇਲੇ ਕਿੰਨੇ ਕੁ ਸਕੂਲ ਸੀ, ਸਾਰੇ ਹੱਕ ਗੁਰਦੁਆਰਿਆਂ ਦੇ ਵਿੱਚ ਸੀ, ਗੁਰਦੁਆਰਿਆਂ ਦੇ ਵਿੱਚੋਂ ਵਿੱਦਿਆ ਜਿਹੜੀ ਸੀ ਦਿੱਤੀ ਜਾਂਦੀ ਸੀ, ਪਾਠਸ਼ਾਲਾ ਦੇ ਵਿੱਚੋਂ ਧਰਮਸ਼ਾਲਾ ਦੇ ਵਿੱਚੋਂ ਵਿੱਦਿਆ ਦਿੱਤੀ ਜਾਂਦੀ ਸੀ। ਪਰ ਜਦੋਂ ਜਦੋਂ ਸਕੂਲ ਸਭ ਕੁਝ ਗਿਆ, ਬਾਬਾ ਬੁੱਢਾ ਜੀ ਭਾਈ ਗੁਰਦਾਸ ਜੀ ਜਾਂ ਉਹਨਾਂ ਤੋਂ ਬਾਅਦ ਦਾ ਸਮਾਂ ਵੀ ਆਪਾਂ ਵੇਖ ਲਈਏ, ਗੁਰਦੁਆਰਿਆਂ ਦੇ ਵਿੱਚੋਂ ਬਾਣੀ ਬਾਰੇ ਸਿੱਖਿਆ ਗਿਆ, ਗਿਆਨ ਬਾਰੇ, ਧਾਰਮਿਕ ਵਿੱਦਿਆ ਹੋਵੇ ਭਾਵੇਂ ਸੰਸਾਰ ਦੇ ਵਿੱਚ। ਅਸਲ 'ਚ ਤੁਹਾਡਾ ਕੀ ਖਿਆਲ, ਜੇ ਕੋਈ ਇਨਸਾਨ ਕੋਈ ਬਾਣੀ ਆਮ ਤੌਰ 'ਤੇ ਆਪਾਂ ਕੀਰਤਨ ਤੌਰ 'ਤੇ ਕਰਦੇ ਹਾਂ, ਜੇ ਕੀਰਤਨ ਤੌਰ 'ਤੇ ਨਾ ਕਰੇ ਸਿਰਫ ਯਾਤਰਾ ਤੌਰ 'ਤੇ ਕੀਰਤਨ ਰਾਗ ਟਿਊਨ ਠੀਕ ਹੈ, ਰਾਗ ਹੈ ਤਾਲ ਹੈ ਤਬਲਾ ਆ ਰਾਗ ਹਰਮੋਨੀ ਹੈ ਨਾ, ਉਹ ਉਹ ਇੱਕ ਅਲੱਗ ਬੈਠਾ, ਵਿਆਖਿਆ ਹੋਣੀ ਜ਼ਰੂਰੀ ਹੈ ਨਾਲ। ਕੀਰਤਨ ਹੋਣਾ ਚੰਗੀ ਗੱਲ ਹੈ ਵੀ ਸੰਗਤ ਆ ਰਹੀ ਹੈ ਆਨੰਦ ਲਵੇ ਕੀਰਤਨ ਦਾ, ਕੀਰਤਨ ਧਾਰਨਾ ਨਹੀਂ ਹੋਣੀਆਂ ਚਾਹੀਦੀਆਂ, ਰਾਗ ਹੋਣਾ ਚਾਹੀਦਾ ਹੈ ਵੀ ਧਾਰਨਾ ਲਾ ਕੇ ਪੜ੍ਹ ਲਓ ਜੋ ਮਰਜ਼ੀ ਬਣ, ਨਹੀਂ ਰਾਗ ਹੋਣਾ ਚਾਹੀਦਾ ਹੈ। ਅਤੇ ਅੱਜ ਬਹੁਤੇ ਬਹੁਤੇ ਰਾਗੀ ਧਾਰਨਾ ਬਣ ਰਹੇ, ਹਿੰਦੀ ਫਿਲਮਾਂ ਦੇ ਗਾਣੇ ਬੋਲ ਰਹੇ, ਟਿਊਨਾਂ ਬਣਾ ਬਣਾ, ਇਹ ਕਿਤੇ ਨਾ ਕਿਤੇ ਇਸ ਗੱਲ ਦਾ ਉਹ ਥੱਲੇ ਨੂੰ ਆਪਾਂ ਰਸਾਲ ਤੁਹਾਡੇ ਪਾਸ ਡਿੱਗ ਰਹੇ। ਹਾਂ ਜਿਹੜੀ ਆਪਾਂ ਗੱਲ ਸ਼ੁਰੂ ਕੀਤੀ ਸੀ, ਬਾਣੀ ਇੱਕ ਪੜ੍ਹੋ, ਬਾਣੀ ਦੋ ਪੜ੍ਹੋ, ਬਾਣੀ ਜਿੰਨਾ ਸਮਾਂ ਮਿਲਦਾ ਆ, ਪੰਜ ਬਾਣੀਆਂ ਸੱਤ ਬਾਣੀ ਜਿੰਨਾ ਤੁਸੀਂ ਪੜ੍ਹ ਸਕਦੇ ਹੋ ਵੱਧ ਤੋਂ ਵੱਧ ਉਹਨੂੰ ਸਮਝ ਕੇ ਪੜ੍ਹੋ, ਉਹਨੂੰ ਵਿਚਾਰ ਕੇ ਪੜ੍ਹਨ ਦਾ ਯਤਨ ਕਰੋ, ਉਹਨੂੰ ਆਪਣੇ ਜਿਉਣ ਦਾ ਯਤਨ ਕਰੋ ਬਸ। ਅਤੇ ਨਾ ਪੜ੍ਹਨ ਵਾਸਤੇ ਤਾਂ ਫਿਰ ਜੇ ਇਕੱਲਾ ਖਾਨਾ ਪੂਰਤੀ ਕਰਨੀ, ਮੈਂ ਸਿੱਧੇ ਜਿਹੇ ਲਫ਼ਜ਼ ਵਰਤਦਾ ਹਾਂ, ਜੇ ਫਾਰਮੈਲਿਟੀ ਕਰਨੀ ਹੈ ਤੁਹਾਡੀ ਵਾਲੀ ਗੱਲ ਵੀ ਉਹਨੇ ਸੱਦਿਆ ਤਾਂ ਮੈਂ ਫਿਰ ਹੀ ਜਾਣਾ ਹੈ, ਜੇ ਫਾਰਮੈਲਿਟੀ ਕਰਨੀ ਹੈ ਤਾਂ ਫਿਰ ਬਾਣੀ ਕਹਿੰਦੀ ਹੈ ਪੜ੍ਹ ਪੜ੍ਹ ਗੱਡੀ, ਜੀਤਾ ਪੜ੍ਹਿਆ ਤੇਤਾ ਕੜਿਆ, ਕੜਿਆ ਤਾਂ ਭਾਵ ਸਮਝ ਗਏ ਹੁਣ, ਮੰਨ ਲਓ ਚਾਹ ਬਣਨ ਵਾਸਤੇ ਆਪਾਂ ਰੱਖ ਦੇ ਰਹੀ ਅਤੇ ਬਾਅਦ 'ਚੋਂ ਚੇਤਾ ਹੀ ਭੁੱਲ ਜਾਣਾ, ਉਹ ਕੀ ਹੁੰਦਾ ਚਾਹ ਕੜੀ ਜਾਂਦੀ ਹੈ, ਦੁੱਧ ਕੜੀ ਜਾਂਦਾ ਕੜੀ ਜਾਂਦਾ ਹੈ ਨਾ, ਅਤੇ ਉਹ ਵੀ ਪੜ੍ਹੀ ਜਾਓ ਅਤੇ ਅਪਣਾਇਆ ਕੁਝ ਵੀ ਨਹੀਂ। ਫਿਰ ਬਾਣੀ ਕਹਿੰਦੀ ਜੇਤਾ ਪੜਿਆ ਤੇਤਾ ਕੜਿਆ, ਪੜ ਪੜ ਗੱਡੀ ਲੱਦੀ ਜਾਓ ਜਦੋਂ ਉਹਦਾ ਅਸਰ ਹੀ ਕੋਈ ਨਹੀਂ, ਜਦੋਂ ਉਹਦਾ ਅਸਰ ਹੀ ਕੋਈ ਨਹੀਂ ਤੇ ਪੜ੍ਹੀ ਜਾਓ। ਇੱਕ ਇੱਕ ਵੀਡੀਓ ਵਿੱਚ ਕਿਸੇ ਨੇ ਜਵਾਬ ਸਵਾਲ ਕੀਤਾ, ਜਦੋਂ ਡਾਕਟਰ ਕੋਲ ਜਾਂਦੇ ਹਾਂ ਉਹਨੇ ਦਵਾਈ ਦੇ ਦਿੱਤੀ ਆ, ਆਪਾਂ ਦਵਾਈ ਦੇ ਬਾਰੇ ਆਪਾਂ ਪਤਾ ਨਹੀਂ ਪਰ ਆਪਾਂ ਰਾਜੇ ਹੋ ਗਏ, ਇਸੇ ਤਰ੍ਹਾਂ ਤੁਸੀਂ ਬਾਣੀ ਪੜ੍ਹੀ ਜਾਓ, ਉਹਨੇ ਆਪੇ ਜ਼ਿਆਦਾ ਕੰਮ ਕਰਨਾ ਕਰੀ ਜਾਓ। ਖਾਣਾ ਖਾਂਦੇ ਹਾਂ ਕਿ ਚੌਲ ਆਪਣੇ ਢਿੱਡੀ 'ਚ ਕੀ ਜਾ ਕੇ ਕਰਦਾ ਕਿ ਨਹੀਂ ਕਰਦਾ ਆਪਣੇ ਹੀ ਪਤਾ, ਪਰ ਉਹ ਆਪਦਾ ਕੰਮ ਕਰਦਾ ਨਾ, ਇਸੇ ਤਰ੍ਹਾਂ ਤੁਸੀਂ ਬਾਣੀ ਪੜ੍ਹੀ ਜਾਓ, ਜਿਹੜਾ ਹੋਣਾ ਆਪੇ ਹੋ ਜਾਊ, ਉਹਦੇ ਬਾਰੇ ਤੁਸੀਂ ਕੀ ਕਹਿੰਦੇ ਹੋ। ਮੈਂ ਚੌਲ ਖਾ ਲਿਆ ਜਿੱਦਾਂ ਕਿ ਇਹ ਜਾ ਕੇ ਜਾਂ ਕਰੋ ਜਾਏਗੀ ਜਾਂ ਜ਼ਰੂਰੀ ਹੈ, ਸਵਾਲ ਅੱਜ ਤੱਕ ਪਹਿਲੇ ਇੱਕ ਸਮਾਂ ਨਹੀਂ ਸੀ ਹੋ ਸਕਦਾ ਕਿ ਅਗਿਆਨ ਹੋਣਾ ਸੀ,
ਜਿੱਦਾਂ ਇਹ ਕਹਿ ਰਿਹਾ ਵੀ ਬਾਣੀ ਪੜ੍ਹੀ ਜਾਓ ਜੋ ਹੋਣਾ ਆ ਉਹ ਹੋ ਹੀ ਜਾਣਾ। ਗੁਰਬਾਣੀ ਪੜ੍ਹਨ ਦੇ ਨਾਲ ਮਤ ਬਦਲਣੀ ਚਾਹੀਦੀ ਹੈ, ਠੀਕ ਹੈ। ਗੁਰਬਾਣੀ ਨੇ ਸਾਨੂੰ ਦੱਸ ਦਿੱਤਾ ਆ, ਗੁਰਬਾਣੀ ਨੇ ਸਾਨੂੰ ਦੱਸ ਦਿੱਤਾ ਹੈ ਕਿ ਸ਼ਰਬ ਨੂੰ ਮੇਰੇ ਹਰ ਤੋਂ ਮੈਂ ਜੋਤਰੀ ਹਰ ਬਿਨ ਅਵਰ ਨਾ ਦੇਖੋ। ਜਿਹੜਾ ਇਹਨਾਂ ਨੇ ਸਵਾਲ ਕੀਤਾ ਵੀ ਬਾਣੀ ਪੜ੍ਹੀ ਜਾਓ, ਉਹਨੇ ਜੋ ਕਰਨਾ ਆਪੇ ਕਰ ਦੇਣਾ। ਹੁਣ ਬਾਣੀ ਨੇ ਸਾਨੂੰ ਦੱਸ ਦਿੱਤਾ ਵੀ ਇਹ ਨਿਤਰੋ ਮੇਰੇ ਹਰ ਤੋਂ ਮੈਂ ਜੋਤਰੀ ਹਰ ਬਿਨ ਅਵਰ ਨਾ ਦੇਖੋ ਕੋਈ, ਉਹਨੇ ਕਰਨਾ ਕਿਵੇਂ? ਹਾਂਜੀ, ਇਹ ਕਰਨਾ ਕਿਸ ਨੇ ਆ? ਗੁਰਬਾਣੀ ਨੇ ਦੱਸ ਦਿੱਤਾ ਉਹ ਕੰਮ ਜਿਹਨੇ ਇਹੋ ਪੰਕਤੀ ਪੜ੍ਹ ਲਈ ਆਪਾਂ, ਇਹ ਦੱਸਣਾ ਤੂੰ ਅਨਵਾਸ ਰਾਜ ਲਈ ਤੇਰੀ ਪਿਆਸ ਨਾ ਜਾਏ ਦੀ ਗੱਲ ਕਰ ਲਈ, ਇਹ ਸਰੀਰ ਆ ਮੇਰੇ ਇਸ ਜੱਗ ਮੈਂ ਆਏ ਦੀ ਗੱਲ ਕਰ ਲਈ। ਹੁਣ ਗੁਰਬਾਣੀ ਨੇ ਦੱਸ ਦਿੱਤਾ ਹੈ ਵੀ ਆਹ ਸਹੀ ਹੈ ਤੇ ਇਹ ਗਲਤ ਹੈ, ਉਹ ਕਰਨਾ ਕਿਵੇਂ ਹੈ? ਕੁਝ ਜ਼ਿੰਮੇਵਾਰੀਆਂ ਸਾਡੇ ਦੇ ਵੀ, ਆਤਮਾ ਸਰੀਰ, ਜਿਵੇਂ ਅਖੀਰ ਤੇ ਪੜ੍ਹਦੇ ਹਾਂ ਆਤਮਾ ਗ੍ਰੰਥ ਵਿੱਚ, ਸਰੀਰ ਪੰਥ ਵਿੱਚ, ਕਿ ਪੰਥ ਸਰੀਰ ਆਤਮਾ ਦਾ ਸੰਕਲਪ ਹੈ ਨਾ, ਅਤੇ ਉਹ ਕੁਝ ਜ਼ਿੰਮੇਵਾਰੀਆਂ ਜਿੱਥੇ ਗੁਰੂ ਗ੍ਰੰਥ ਸਾਹਿਬ ਜੀ ਨੂੰ ਗੁਰਤਾ ਗੱਦੀ ਦਿੱਤੀ ਸੀ ਉੱਥੇ ਗੁਰੂ ਦੇ ਸੇਵਾ ਸੰਭਾਲ ਦਾ ਜ਼ਿੰਮਾ ਵੀ ਤਾਂ ਸਾਨੂੰ ਲਾਇਆ ਸੀ ਨਾ, ਅਤੇ ਜੇ ਆਪਾਂ ਜ਼ਿੰਮੇਵਾਰੀਆਂ ਤੋਂ ਭਗੌੜੇ ਹੋ ਜਾਈਏ ਫਿਰ ਮਾਰ। ਬਾਣੀ ਨੇ ਸਾਨੂੰ ਦੱਸ ਦਿੱਤਾ ਵੀ ਨਸ਼ਾ ਕਰਨਾ ਮਨਾ ਹੈ, ਇੱਥੋਂ ਤੱਕ ਸ਼ਰਾਬ ਦੀ ਬੋਤਲ 'ਤੇ ਵੀ ਲਿਖਿਆ ਹੈ। ਗੁਰਬਾਣੀ ਨੇ ਸਾਨੂੰ ਦੱਸ ਦਿੱਤਾ ਆ ਵੀ ਨਸ਼ਾ ਕਰਨਾ ਸਿਹਤ ਲਈ, ਜੇ ਜਿਸ ਨੂੰ ਖਾਣ ਦੇ ਨਾਲ ਜਿਸ ਨੂੰ ਪੀਣ ਦੇ ਨਾਲ ਤੂੰ ਆਪਣੇ ਤੇ ਪਰਾਏ ਦੀ ਪਹਿਚਾਣ ਹੀ ਨਹੀਂ ਕਰ ਸਕਦਾ। ਹਾਂਜੀ, ਤੇ ਹੁਣ ਉਹ ਕਰਨਾ ਕਿੰਨੇ ਹੈ? ਮੈਂ ਕਰਨਾ ਹੈ ਨਾ। ਬਾਣੀ ਜਿਹੜੀ ਇਹਨਾਂ ਨੇ ਗੱਲ ਕਹੀ, ਬਾਣੀ ਪੜ੍ਹੀ ਜਾਓ, ਬਾਣੀ ਪੜ੍ਹੀ ਜਾਓ ਜੋ ਹੋਣਾ ਨਹੀਂ, ਬਾਣੀ ਪੜ੍ਹੋ, ਬਾਣੀ ਦੱਸਦੀ ਹੈ ਸਹੀ ਕੀ ਹੈ ਗਲਤ ਕੀ ਹੈ, ਕਰਨਾ ਕਿੰਨੇ ਹੈ ਆਪਾਂ ਕਰਨਾ, ਠੀਕ ਹੈ ਜੀ। ਪੜ੍ਹੋ, ਸਮਝੋ, ਅਮਲ ਕਰਕੇ ਜ਼ਿੰਦਗੀ ਨੂੰ ਕਮਾਓ, ਠੀਕ ਹੈ ਜੀ। ਹਾਂਜੀ, ਖਾਣੇ ਦਾਲ ਤੋਂ ਗਿਆ ਤੇ ਨਮਾਜ਼ ਤੋਂ ਖਾਣਾ ਲੱਡੂ ਖਾਣੇ ਉਹ ਵੀ ਆਪਾਂ ਕਰ ਲੈਂਦੇ ਕੋਈ ਨਹੀਂ। ਉਹਦੇ ਚ ਰਾਜੀ ਕੀ ਨਹੀਂ ਵੀ ਲੋਕ ਕੀ ਕਹਿਣਗੇ, ਲੋਕ ਕੀ ਕਹਿਣਗੇ ਮੇਰੇ ਬਾਰੇ, ਮੇਰੇ ਬਾਰੇ ਲੋਕ ਕੀ ਕਹਿਣਗੇ, ਮਤਲਬ ਆਪਾਂ ਜਾਣ ਗਏ ਹਾਂ ਗੁਣਾ ਬਾਰੇ, ਜਾਣ ਗਏ ਹਾਂ ਸੱਚ ਬਾਰੇ, ਝੂਠ ਬਾਰੇ, ਚੁਗਲੀ ਬਾਰੇ, ਨਿੰਦਿਆ ਬਾਰੇ, ਸੰਤ ਸੰਤੋਖ ਜੋ ਜਾਣ ਗਏ, ਪਰ ਆਪਾਂ ਕਹਿੰਦੇ ਲੈ ਉਹ ਵੀ ਤਾਂ ਕਰਦਾ ਹੀ ਹੈ, ਹੈ ਉਹ ਵੀ ਤਾਂ ਕਰਦਾ ਹੀ ਆ। ਜੇ ਬੰਦਾ ਕਰਨਾ ਚਾਹੇ ਵੀ ਚੰਗਾ ਕੰਮ ਕੁਛ ਕਰ ਲੈਂਦੇ ਹਾਂ ਵੀ ਮੈਂ ਰਿਸ਼ਵਤ ਨਹੀਂ ਲੈਣੀ, ਅਤੇ ਘਰ ਵਾਲੇ ਐਪਰੀਸ਼ੀਏਟ ਕਰੀ ਜਾਂਦੇ ਉਹਨੂੰ ਵੀ ਲੈ ਗੁਆਂਢੀ ਨੇ ਤਾਂ ਗੱਡੀ ਵੀ ਦਿੱਤੀ, ਤੇਰੇ ਵਾਲੀ ਨੌਕਰੀ ਆ, ਗੁਆਂਢੀਆਂ ਨੇ ਨਵਾਂ ਘਰ ਵੀ ਲੈ ਲਿਆ, ਨੌਕਰੀ ਤਾਂ ਤੇਰੇ ਵਾਲੀ ਆ। ਮੰਨ ਲਓ ਕੋਈ ਇਨਸਾਨ ਕਰਨਾ ਚਾਹੁੰਦਾ ਵੀ ਸੰਤੋਖ ਰਿਸ਼ਵਤ ਨਹੀਂ ਲੈਣਾ ਚਾਹੁੰਦਾ, ਫਰੇਬ ਝੂਠ ਵਗੈਰਾ ਨਹੀਂ ਕਰਨਾ ਚਾਹੁੰਦਾ ਹੈ ਨਾ, ਅਤੇ ਲਾਗੇ ਘਰੋਂ ਬੱਚੇ ਆ ਕੇ ਜਾਂਦੇ, ਘਰ ਵਾਲੇ ਆ ਕੇ ਜਾਂਦੀ ਹੈ, ਲੈ
ਉਹ ਤੁਹਾਡੇ ਵਾਲੀ ਨੌਕਰੀ ਜਿਹਾ ਉਹਨਾਂ ਦੀ ਗੱਡੀ ਲੈ ਲਈ ਤਾਂ ਨਹੀਂ ਅਤੇ ਆਪਾਂ ਉਹ ਹੀ 10 ਸਾਲ ਪੁਰਾਣੇ ਲਈ ਫਿਰਦੇ ਹਾਂ ਹੈ ਨਾ ਫਿਰ ਬੰਦਾ ਸੋਚਦਾ ਫਿਰ ਅਖੀਰ ਤੇ ਆਪਾਂ ਦਿਲ ਨੂੰ ਸਮਝਾਉਣ ਦੇ ਲਈ ਇਹ ਗੱਲ ਕਹਿੰਦੇ ਕਿ ਮੇਰੇ ਤੇ ਕਰਮਾਂ ਚ ਕੁਝ ਦੋਸਤ ਕਰਮਾਂ ਤੇ ਜੇ ਗੱਲ ਨਾ ਦੇ ਮਾਸਟਰ ਜੀ ਕੀ ਕੀ ਪ੍ਰਤੀ ਗੁਣ ਕੋਈ ਇਨਸਾਨ ਨੂੰ ਕਹਿ ਪਾਓ ਕਿ ਨਿਮਰਤਾ ਜ਼ਿਆਦਾ ਲੈ ਆਉਂਦੇ ਕਿ ਉਹ ਦੁਨੀਆਦਾਰੀ ਬਾਰੇ ਕੁਝ ਨਹੀਂ ਨਹੀਂ ਇਦਾਂ ਨਹੀਂ ਦਰਅਸਲ ਇਦਾਂ ਹੁੰਦਾ ਜਿਹੜਾ ਵੀ ਤੁਹਾਡੇ ਵਿੱਚ ਗੁਣ ਹੈ ਨਾ ਉਸ ਦੀ ਪਰਖ ਹੁੰਦੀ ਹੈ ਜਿਹੜਾ ਤੁਹਾਡੇ ਧੋਰ ਅੰਦਰ ਤੱਕ ਹੈ ਜਿਹੜਾ ਤੁਹਾਡੇ ਧੋਰ ਅੰਦਰ ਹੈ ਨਾ ਉਸ ਚੀਜ਼ ਦੀ ਪਰਖ ਹੁੰਦੀ ਹੈ ਗੁਰੂ ਅਰਜਨ ਸਾਹਿਬ ਮਹਾਰਾਜ ਵਿੱਚ ਸਬਰ ਸੀ ਪਰਖ ਹੋਈ ਕਿ ਨਹੀਂ ਤਵੀ ਤੇ ਬਿਠਾ ਛੱਡਿਆ ਰੇਤਾ ਪਾ ਦਿਓ ਉੱਬਲ ਦੇਹ ਵਿੱਚ ਫਿਰ ਦਰਿਆ 'ਚ ਸੁੱਟ ਦਿਓ ਸਬਰ ਹੋਇਆ ਨਾ ਜਿਹੜਾ ਵੀ ਜਿਸ ਇਨਸਾਨ ਵਿੱਚ ਗੁਣ ਹੈ ਉਹ ਉਹ ਉਸ ਗੁਣ ਦਾ ਇਮਤਿਹਾਨ ਉਹਨੇ ਦੇਣਾ ਪੈਣਾ ਜੇ ਹੁਣ ਮੈਂ ਮੰਨ ਲਓ ਕਵਰਸ ਰੱਖੀ ਆ ਜਾਂ ਨੋਨ ਮੈਡੀਕਲ ਮੈਡੀਕਲ ਕਰ ਰਿਹਾ ਹਾਂ ਅਤੇ ਮੈਨੂੰ ਇਮਤਿਹਾਨ ਤਾਂ ਦੇਣਾ ਹੀ ਪੈਣਾ ਹੈ ਨਾ ਅਤੇ ਜਦੋਂ ਜੇ ਮੈਂ ਕਮਰਸ ਕਰਨੀ ਆ ਤਾਂ ਮੈਨੂੰ ਫਿਰ ਇਮਤਿਹਾਨ ਦੇਣਾ ਮੈਂ ਜੇ ਮੈਂ ਸੰਤੋਖ ਦਇਆ ਧਰਮ ਦੀ ਗੱਲ ਕਰ ਰਿਹਾ ਹਾਂ ਤਾਂ ਮੈਨੂੰ ਸੁਭਾਵਿਕ ਹੈ ਵੀ ਉਹਦੇ ਵਿੱਚ ਦੀ ਲੰਘਣਾ ਪਏ ਉਹ ਕਿਉਂਕਿ ਸੰਤੋਖ ਨਿਮਰਤਾ ਦਇਆ ਇਹਦੀ ਗੱਲ ਕਰ ਲੈਣੀ ਬੜੀ ਸੌਖੀ ਮੈਂ ਇੱਥੇ ਸੁਣਾ ਦੀ ਤੁਸੀਂ ਸੁਣ ਲਈ ਪਰ ਜਦੋਂ ਉਹ ਸਮੇਂ ਦੇ ਵਿੱਚ ਦੀ ਲੰਘਣਾ ਹੈ ਉੱਥੇ ਜਾ ਕੇ ਪਤਾ ਲੱਗਣਾ ਹੈ ਕਿ ਮਨ ਡੋਲਦਾ ਨਹੀਂ ਰਿਹਾ ਉੱਥੇ ਜਾ ਕੇ ਪਤਾ ਲੱਗਣਾ ਹੈ ਵੀ ਸੰਤੋਖ ਹੈ ਸੀ ਉੱਥੇ ਜਾ ਕੇ ਪਤਾ ਲੱਗਣਾ ਹੈ ਵੀ ਗੁਰਦੁਆਰੇ ਚੱਪਲਾਂ ਝਾੜੀਆਂ ਹੋਈਆਂ ਨਿਮਰਤਾ ਇਹ ਕਿੰਨੀ ਕੰਮ ਕਰਦੀ ਵੀ ਇਕੱਲਾ ਉਸ ਤਰ੍ਹਾਂ ਹੀ ਦੁਨੀਆਂ ਨੂੰ ਵਿਖਾਉਣਾ ਸੀ ਮੈਂ ਬਹੁਤ ਸੇਵਾ ਕਰਦਾ ਇਹ ਉਹ ਜਦੋਂ ਨਿਮਰਤਾ ਦਾ ਪ੍ਰੀਖਿਆ ਲਈ ਜਾਣੀ ਹੈ ਉਸ ਵਕਤ ਸਾਨੂੰ ਨਹੀਂ ਪਤਾ ਵੀ ਪ੍ਰੀਖਿਆ ਕਦੋਂ ਲੈਣੀ ਕਈ ਵਾਰੀ ਆਪਾਂ ਪਾਸ ਹੋ ਜਾਂਦੇ ਹਾਂ ਠੀਕ ਹੈ ਨਾ ਔਰ ਜਿਹੜਾ ਤੁਹਾਡਾ ਸਭ ਤੋਂ ਵੱਡਾ ਗੁਣ ਹੈ ਨਾ ਸਭ ਤੋਂ ਵੱਡਾ ਗੁਣ ਹੈ ਕਮਜ਼ੋਰੀ ਵੀ ਉਹ ਬਣਦਾ ਕਿਉਂ ਬਣਦਾ ਕਿਉਂਕਿ ਉਹ ਸੁਭਾਅ ਬਣ ਜਾਂਦਾ ਤੇ ਜੇ ਇਹ ਚੰਗੇ ਵਾਲੇ ਪਾਸੇ ਹੋ ਜਾਏ ਤਾਂ ਚੰਗਾ ਹੈ ਉਹ ਤੇ ਗੱਲ ਹੈ ਚੰਗਾ ਕਰਨ ਵਾਲੇ ਦੇ ਨਾਲ ਚੰਗਾ ਕਰਨ ਵਾਲੇ ਨੂੰ ਹਮੇਸ਼ਾ ਹੀ ਮੁਸ਼ਕਲਾਂ ਦਾ ਸਾਹਮਣਾ ਕਰਨਾ ਪਿਆ ਹੈ ਹੁਣ ਜਿਹੜੇ ਮੰਨ ਲਓ ਭੀੜ ਜਾ ਰਹੀ ਹੈ ਇੱਧਰ ਨੂੰ ਭੀੜ ਜਾ ਰਹੀ ਹੈ ਮੈਂ ਵੀ ਉੱਧਰ ਤੁਰਿਆ ਜਾਵਾਂ ਮੈਨੂੰ ਪਛਾਣਾ ਗਏ ਨੇ ਕੋਈ ਵਜੂਦ ਨਹੀਂ ਭੀੜ ਤੇ ਜਾ ਰਹੀ ਮੈਂ ਵੀ ਤੁਰਿਆ ਜਾ ਰਿਹਾ ਵਿੱਚ ਹਾਂ ਉੱਧਰੋਂ ਇੱਧਰ ਨੂੰ ਆਉਣ ਵਾਲਾ ਜਿਵੇਂ ਭਗਤਾਂ ਦੀ ਬਾਣੀ ਕਹਿੰਦੀ ਆ ਜੇ ਮਾਰਗ ਪੰਡਿਤ ਗਏ ਪਾਛੇ ਭਰੀ ਵਹੀਰ ਕਬੀਰ ਜੇ ਮਾਰਗ ਪੰਡਿਤ ਕਬੀਰ ਜੇ ਮਾਰਗ
ਪੰਡਤ ਗਏ ਪਾਛੇ ਪਰੀ ਬਹੀਰ ਬਹੀਰ ਸਮਝਦੇ ਨਾ ਲੈਣ ਲੱਗੀ ਅਗਲਾ ਬੱਚਾ ਕਹਿੰਦੇ ਇੱਕ ਇੱਕ ਅਵਘਟ ਘਾਟੀ ਰਾਮ ਕੀ ਤਿੰਨ ਚੜ ਰਹੇ ਹੋ ਤੇ ਕਬੀਰ ਕਬੀਰ ਦੇ ਲਾਗੇ ਰਹਿਣ ਵਾਲੇ ਲੋਕ ਨਾ ਕਹਿੰਦੇ ਹੋਣਗੇ ਆਪਣੇ ਵੀ ਕਹਿੰਦੇ ਆ ਨਾ ਜਦੋਂ ਮੰਨ ਲਓ ਬੱਚਾ ਛੋਟੀ ਉਮਰ ਚ ਅੰਮ੍ਰਿਤ ਛਕ ਲੈ ਜਾਂ ਪਾਠ ਕਰਨ ਵਾਲੇ ਪਾਸੇ ਕੀਰਤਨ ਲੈ ਤੂੰ ਹੁਣੇ ਬਾਬਾ ਬਣ ਜਾਣਾ ਹਜੇ ਤੇਰੇ ਖੇਡਣ ਮਤਲਬ ਦੇ ਲੈਣਗੇ ਬਣ ਗਿਆ ਹਜੇ ਤੇਰੇ ਖਾਣ ਪੀਣ ਦੇ ਦੇਣੇ ਕਰਦੇ ਆ ਨਾ ਵੀ ਹਾਲੇ ਤੇ ਤੂੰ ਦੁਨੀਆਂ ਵੇਖਣੀ ਆ ਤੂੰ ਹੁਣੇ ਬਾਬਾ ਬਣ ਗਿਆ ਹੁਣ ਸਿਆਣਾ ਬਣ ਗਿਆ ਵੀ ਕਮਲਾ ਬਣਿਆ ਰਵੇ ਹੁਣ ਦੱਸ ਸਿਆਣਾ ਬਣ ਗਿਆ ਚੰਗੀ ਗੱਲ ਹੈ ਉਹ ਨਹੀਂ ਕਹਿਣਾ ਇਹਨੂੰ ਹੀ ਜਾਣ ਨਹੀਂ ਦਿੰਦਾ ਇੱਕ ਅਵਘਟ ਘਾਟੀ ਰਾਮ ਕੀ ਤਿੰਨ ਚੜ ਰਹੇ ਹੋ ਹੁਣ ਜਿਸ ਜਿਸ ਸਬਜੈਕਟ ਨੂੰ ਮੈਂ ਚੁਣਿਆ ਆ ਤੇ ਸੁਭਾਵਿਕ ਹੈ ਵੀ ਧਿਆਨ ਦੇਣੇ ਕਹਿੰਦੇ ਜਦੋਂ ਸਬਜੈਕਟ ਹੀ ਕੋਈ ਨਹੀਂ ਹੈ ਤੇ ਜਦੋਂ ਜਿੱਤ ਰਹੇ ਹੋ ਜਦੋਂ ਇਹ ਵੀ ਨਿਸ਼ਾਨਾ ਹੀ ਕੋਈ ਨਹੀਂ ਹੈ ਜਦੋਂ ਨਿਸ਼ਾਨਾ ਕੋਈ ਨਹੀਂ ਫਿਰ ਰੁਕਾਵਟਾਂ ਨਹੀਂ ਆਉਣਗੀਆਂ ਜਦੋਂ ਨਿਸ਼ਾਨਾ ਮਿਲ ਲਿਆ ਫਿਰ ਰੁਕਾਵਟਾਂ ਵੀ ਆਉਣਗੀਆਂ ਮੁਸ਼ਕਲਾਂ ਵੀ ਆਉਣਗੀਆਂ ਮਤਲਬ ਅੱਧ ਦਰਜੇ ਦਾ ਥੱਲਾ ਪਾਸਾ ਵੀ ਆਏਗਾ ਪਰ ਉਹ ਕਹਿੰਦਾ ਨਾ ਕਹਿੰਦੇ ਨਾ ਰਿਸਕ ਲਓ ਰਿਸਕ ਲਵੋ ਜੇ ਪਾਸ ਹੋ ਗਏ ਜੇ ਸਫਲਤਾ ਆ ਗਈ ਤਾਂ ਲੋਕ ਜੈ ਜੈਕਾਰ ਕਰਨਗੇ ਤੇ ਜੇ ਸਫਲਤਾ ਨਾ ਆਈ ਐਕਸਪੀਰੀਅੰਸ ਅਨੁਭਵ ਮਿਲ ਗਿਆ ਰਿਸਕ ਲਵੋ ਇੱਕ ਇੱਕ ਚੀਜ਼ ਨੂੰ ਇੱਕ ਚੀਜ਼ ਨੂੰ ਕਰਕੇ ਰੱਖੋ ਕਿ ਅੱਜ ਮੈਂ ਕ੍ਰੋਧ ਤੇ ਕੰਟਰੋਲ ਕਰਕੇ ਕਾਬੂ ਕਰਕੇ ਫਿਰ ਕੱਲ੍ਹ ਮੈਂ ਅੱਜ ਹੰਕਾਰ ਨੂੰ ਥੋੜ੍ਹਾ ਜਿਹਾ ਉਹ ਕਰਕੇ ਵੇਖਿਆ ਫਿਰ ਅਗਲੇ ਦਿਨ ਮਤਲਬ ਇੱਕ ਇੱਕ ਦਿਨ ਕਰਕੇ ਵੇਖੀ ਇੱਕ ਇੱਕ ਦਿਨ ਕਰਕੇ ਫਿਰ ਪਤਾ ਲੱਗੇ ਇੱਕ ਨੇਮ ਬਣਾ ਲਏ ਬੰਦਾ ਕਿ ਮੈਂ ਸਵੇਰੇ ਇੰਨੇ ਵਜੇ ਉੱਠਣਾ ਹੈ ਆਪਾਂ ਵੇਖੀਏ ਵੀ ਮਨ ਜਿੱਤਦਾ ਆ ਕਿ ਆਪਾਂ ਜਿੱਤਦੇ ਹੁਣ ਹੁਣ ਆਪਾਂ ਵੇਖੋ ਜਿਹੜਾ ਜਿਹੜਾ ਕਾਮ ਹੈ ਨਾ ਕਾਮ ਇਹ ਲੋਕ ਸ਼ਕਤੀ ਵੀ ਵਰਤ ਰਹੇ ਹਨ ਅਤੇ ਕ੍ਰੋਧ ਸ਼ਰਿਆਮ ਹੰਕਾਰ ਲਾਲਚ ਇਹ ਇਹ ਸ਼ਰਿਆਮ ਹੈ ਅਤੇ ਸਭ ਤੋਂ ਵੱਧ ਵਰਤ ਰਹੇ ਹਨ ਪਰ ਲੋਕ ਸ਼ਕਤੀ ਹੈ ਕ੍ਰੋਧ ਲਗਾਤਾਰ ਹੀ ਕੁਛ ਨਹੀਂ ਵੇਖ ਰਿਹਾ ਆਸਾ ਪਾਸਾ ਕੁਛ ਨਹੀਂ ਵੇਖ ਰਿਹਾ ਇਹ ਇਸ ਚੀਜ਼ 'ਤੇ ਹਾਂ ਇੱਦਾਂ ਇੱਦਾਂ ਕਰ ਸਕਦੇ ਹਾਂ ਕਿ ਇੱਕ ਦਿਨ ਆਪਾਂ ਕ੍ਰੋਧ ਬਾਰੇ ਵੇਖੀ ਵੀ ਅੱਜ ਮੈਂ ਕ੍ਰੋਧੀ ਨਹੀਂ ਹੋਵਾਂਗਾ ਹਾਂ ਜਿੱਦਣ ਆਪਾਂ ਸੋਚਾਂਗੇ ਨਾ ਵੀ ਅੱਜ ਮੈਂ ਕ੍ਰੋਧੀ ਨਹੀਂ ਹੋਵਾਂਗਾ ਉੱਦਣ ਤੁਸੀਂ ਇਸ ਗੱਲ ਨੂੰ ਸੁਭਾਵਿਕ ਵੇਖਿਓ ਵੀ ਤੁਹਾਨੂੰ ਚੜਾਉਣ ਵਾਲੇ ਲੋਕ ਵੱਧ ਹੋਣਗੇ ਤੁਹਾਨੂੰ ਗੁੱਸਾ ਦਵਾਉਣ ਵਾਲੇ ਦੱਸਣਾ ਨਹੀਂ ਆਪਾਂ ਕਿਸੇ ਨੂੰ ਮੈਂ ਦੱਸਣਾ ਨਹੀਂਗਾ ਮੈਂ ਆਪਣੇ ਆਪ ਨਾਲ ਕਮਿਟਮੈਂਟ ਕਰਕੇ ਚੱਲਿਆ ਕਿ ਅੱਜ ਮੈਂ ਉਸ ਚੀਜ਼ 'ਤੇ ਥੋੜ੍ਹਾ ਜਿਹਾ ਕੰਟਰੋਲ ਕਰਕੇ ਵੇਖਣਾ ਫਿਰ ਤੁਹਾਡੇ ਵਕਤ ਤੁਹਾਨੂੰ ਉਹ ਉਸ ਚੀਜ਼ ਦੀ ਲੰਘਣਾ ਇਮਤਿਹਾਨ ਅੱਜ ਮੈਂ ਲੋਭ ਨਹੀਂ ਕਰਨਾ ਮੈਂ ਘਰੋਂ ਦੋ ਪ੍ਰਸ਼ਾਦੇ ਛੱਕ ਲਏ ਦੁਪਹਿਰ ਨੂੰ ਦੋ ਨਾਲ ਲੈ ਕੇ ਗਿਆ ਸ਼ਾਮ ਨੂੰ ਆਣ ਕੇ ਛੱਕਣਾ ਠੀਕ ਹੈ ਫਿਰ ਵੇਖਦੇ ਹਾਂ ਵੀ ਜੀਵ ਲਚਾਉਂਦੀ ਹੈ ਕਿ ਨਹੀਂ ਫਿਰ ਪਤਾ ਲੱਗੇਗਾ ਸੋ ਇਹ ਚੀਜ਼ਾਂ ਇਕੱਲਾ ਮਾਫ ਕਰਨਾ ਮੈਂ ਸਿੱਧੀ ਗੱਲ ਕਹਾਂ ਇਕੱਲਾ ਰਟਣ ਦੇ ਨਾਲ ਕੁਝ ਨਹੀਂ ਬਣੇਗਾ ਜੋ ਮੈਂ ਪੜ੍ਹਿਆ ਆ ਬਾਣੀ ਦੇ ਵਿੱਚੋਂ ਸਮਝਿਆ ਆ ਮੈਂ ਜੋ ਬੋਲਿਆ ਤੁਸੀਂ ਜੋ ਸੁਣਿਆ ਆ ਉਹਦੇ 'ਤੇ ਅਰਦਾਸ ਕਰੀਏ ਵੀ ਸੱਚੇ ਪਾਤਸ਼ਾਹ ਅਸੀਂ ਸਾਰੇ ਜਾਣੇ ਤੁਰ ਸਕੀ ਮੈਂ ਸੰਤੋਖ ਧਾਰਨ ਕਰ ਸਕਾਂ ਮੈਂ ਸਹਿਜ ਵਿੱਚ ਆ ਸਕਾਂ ਮੈਂ ਨਿਮਰਤਾ ਵਿੱਚ ਆ ਸਕਾਂ ਟਿਕਾ ਆ ਜਾਏ ਸੈਟਿਸਫੈਕਸ਼ਨ ਆ ਜਾਏ
ਇਹ ਗੱਲਾਂ ਮੰਗੀਏ ਅਤੇ ਮੰਗੀਏ